ਸਰੀਰ ਦਾ ਪ੍ਰਕਾਸ਼ ਸਿੰਘ ਦੀ ਉਡੀਕ ਵਿੱਚ ਸ਼ਾਇਦ ਇੱਥੇ ਆਏ ਹੋਣ ਅਤੇ ਉਹਨਾਂ ਨੂੰ ਜ਼ਰੂਰੀ ਕੰਮ ਪੈ ਗਿਆ, ਉਹ ਵਾਪਸ ਚਲੇ ਗਏ ਨੇ ਲੁਧਿਆਣੇ, ਆ ਕੇ ਉੱਤਰ ਕੇ ਫਿਰ ਲੁਧਿਆਣੇ ਉੱਤਰ ਕੇ ਫਿਰ ਵਾਪਸ ਚਲੇ ਗਏ ਨੇ। ਸਾਧ ਸੰਗਤ ਜੀ ਇੱਕ ਵਾਰ ਅਬ ਗੱਜ ਕੇ ਆਖੋ ਸੰਤ ਜੀ ਸਤਿਗੁਰੂ ਰਾਮ ਸਿੰਘ ਜੀ ਆਪਨੇ ਜੋ ਕੁਛ ਹੁਣ ਤੱਕ ਸੁਣਿਆ, ਮੈਂ ਇਹ ਗੱਲ ਪਹਿਲਾਂ ਆ ਚੁੱਕਾ ਸਾਂ ਭਾਈ ਸੰਤਾਂ ਦੀ ਜਿੰਨਾ ਚਿਰ ਇੱਛਾ ਹੋਵੇ ਨਾ ਉਨ੍ਹਾਂ ਚਿਰ ਬੋਲਣ, ਅਤੇ ਵੈਸੇ ਹੁਣ ਮੇਰਾ ਜੀ ਕਰਦਾ ਸੀ ਅਜੇ ਬੋਲੀ ਜਾਂਦੇ, ਪਰ ਉਸ ਵਚਨ ਦੇ ਉੱਤੇ ਰਹਿਣ ਵਾਸਤੇ ਵੀ ਜ਼ਰੂਰੀ ਗੱਲ ਸੀ। ਉਹ ਬਾਣੀ ਜਿਸ ਤਰ੍ਹਾਂ ਲਿਖਿਆ, ਚਿਮ ਚਿਮ ਅੰਮ੍ਰਿਤ ਵਰਤਦਾ ਜਾਂ ਹਰ ਰਸ ਟੁਲ ਟੁਲ ਪੌਦਾ ਜੀਓ। ਸੰਤਾਂ ਨੇ ਤੁਹਾਨੂੰ ਬਹੁਤ ਵਿਆਖਿਆ ਨਾਲ ਦੱਸਿਆ, ਬੜਾ ਕੁਝ ਦੱਸਿਆ। ਹੁਣ ਉਪਦੇਸ਼ ਜੇ ਉਸਨੂੰ ਮਨ ਵਿੱਚ ਵਸਾਇਆ ਜਾਵੇ ਫਿਰ ਮਨ ਇੱਛੇ ਸਹੀ ਫਲ ਪਾਓ। ਮਨ ਦੀ ਇੱਛਾ, ਕੱਲ ਪੰਡਿਤ ਜੀ ਨੇ ਦੱਸਿਆ ਸੀ ਕਿ ਸਾਡੇ ਮਨ ਦੀ ਇੱਛਾ ਜਿਹੜੀਆਂ ਨੇ ਨਾ, ਉਹ ਸਾਨੂੰ ਇਹ ਜਾਪਦਾ ਕਿ ਇਹ ਬਹੁਤ ਵਧੀਆ ਨੇ, ਪਰ ਉਹ ਵੱਧ ਤੋਂ ਵੱਧ ਘਟੀਆ ਹੁੰਦੀਆਂ ਨੇ। ਦੇਣ ਵਾਲਾ ਸਤਿਗੁਰੂ ਹੈ, ਅਣਮੰਗਿਆ ਦਾਨ ਦੇਵ ਨਾ, ਜਿਨ੍ਹਾਂ ਨੇ ਸਾਰੇ ਜੀਆਂ ਨੂੰ ਦਿੰਦਾ। ਸਾਡੇ ਹੱਥ ਪੈਰ ਉਂਗਲਾਂ ਅੱਖਾਂ ਨੱਕ ਸਿਰ ਇੱਕ ਇੱਕ ਚੀਜ਼ ਇਹੋ ਜਿਹੀ ਮਿਲੀ ਹੈ ਸਾਨੂੰ, ਜਿਹੜੀ ਇਹ ਸੰਸਾਰ ਦੇ ਉੱਤੇ ਦੁਰਲੱਭ ਨਹੀਂ ਮਿਲ ਸਕਦੀ। ਇਸੇ ਬਾਅਦ ਸਗੁਰਾਂ ਨੇ ਲਿਖਿਆ, ਦੁਰਲੱਭ ਦੇਹ ਪਾਈ ਵੱਡ ਭਾਗੀ, ਪਰ ਨਾਲ ਅੱਗੇ ਵੀ ਦੁੱਖ ਲਿਖ ਦਿੱਤੀ ਹੈ, ਨਾਮ ਨਾ ਜਪ ਹੈ ਅਤੇ ਆਤਮ ਘਾਤੀ। ਆਤਮ ਘਾਤੀ ਕੌਣ ਹੈ? ਉਹ ਜਗਤ ਕਸਾਈ ਹੈ। ਜੇ ਆਦਮੀ ਕਿਸੇ 2000 ਬੰਦਿਆਂ ਨੂੰ ਮਾਰ ਦਿੰਦਾ ਉਹਨਾਂ ਨੇ ਬੜਾ ਕਸਾਈ ਹੈ, ਪਰ ਜਿਹੜਾ ਜਗਤ ਕਸਾਈ ਹੈ ਉਹ ਫਿਰ ਉਹਨੂੰ ਵੱਡਾ ਹੋ ਜਾਂਦਾ। ਇਹ ਨਾਮ ਨਾ ਜਪਣ ਕਰਕੇ ਹੈ। ਤੁਹਾਨੂੰ ਬਹੁਤ ਸੋਹਣੀਆਂ ਸੋਹਣੀਆਂ ਮਿਸਾਲਾਂ ਦੇ ਕੇ ਸੰਤਾਂ ਨੇ ਦੱਸੀਆਂ ਨੇ। ਇਹ ਜਿਸ ਤਰ੍ਹਾਂ ਸਕੂਲਾਂ ਵਿੱਚ ਪਹਿਲੀ ਦੂਜੀ ਚੌਥੀ ਪੰਜਵੀਂ ਦਸਵੀਂ ਜਮਾਤਾਂ ਬਣੀਆਂ ਨੇ, ਇਸੇ ਤਰ੍ਹਾਂ ਹੀ ਪਰਮਾਤਮ ਦੀ ਜਮਾਤਾਂ ਨੇ, ਉਹਦੇ ਅਨੁਸਾਰ ਚੱਲਿਆ ਜਾ ਸਕਦਾ। ਉਹ ਜਮਾਤਾਂ ਮਾਸਟਰ ਦੱਸਦੇ ਨੇ ਕਿ ਤੇਰੀ ਪੜ੍ਹਾਈ ਇੰਨੀ ਕੁ ਹੈ, ਜੇ ਤੂੰ ਇਸ ਸਕੂਲ 'ਚ ਦਾਖਲ ਹੋਣਾ ਤਾਂ ਤੈਨੂੰ ਇੱਕ ਜਮਾਤ ਪਛਾਣ ਕੀਤਾ ਜਾਏਗਾ। ਇਸੇ ਤਰ੍ਹਾਂ ਹੀ ਇੱਕ ਜਿਹੜੇ ਸਾਧੂ ਨੇ ਸਤਿਗੁਰੂ ਰਾਮ ਸਿੰਘ ਸੱਚੇ ਪਾਤਸ਼ਾਹ ਦੇ ਵੇਲੇ ਦੇ ਸੰਤ ਜਗਮੀਤ ਸਿੰਘ ਹੋਰੀਏ ਨੇ ਗਿੱਲਾਂ ਦੇ, ਉਹਨਾਂ ਕੋਲ ਇੱਕ ਸਿੱਖ ਰੁੱਦੂ ਸਿੰਘ ਗਿਆ ਸਵਾਜਪੁਰ ਤੋਂ, ਪਾਕਿਸਤਾਨ 'ਚ ਰਹਿ ਗਿਆ ਸਵਾਜਪੁਰ, ਕਿ ਮੈਨੂੰ ਭਜਨ ਦਿਓ। ਸੰਤਾਂ ਨੇ ਆਖਿਆ ਕਿ ਤੂੰ ਇੱਕ ਸਾਲ ਭਰ ਤੜਕੇ ਉੱਠ ਕੇ ਇਸ਼ਨਾਨ ਕਰਕੇ ਬਹਿ ਜਾ, ਫਿਰ ਤੈਨੂੰ ਨਾਮ ਦਿੱਤਾ ਜਾਏਗਾ। ਤਾਂ ਸਿੰਘ ਜੀ 10 ਘੰਟੇ ਵੀ ਬਹਿਣਾ ਜਿਹੜਾ ਉਹ ਬੜਾ ਮੁਸ਼ਕਲ ਹੈ, ਪਰ ਜੇ ਅਸੀਂ ਕਿਸੇ ਮਨਿਸਟਰ ਦੇ ਅੱਗੇ ਅੱਗੇ ਬੈਠੀਏ ਤਾਂ ਭਾਵੇਂ 2 ਦਿਨ ਭੁੱਖੇ ਬੈਠੇ ਰਹੀਏ ਵੀ ਜਦੋਂ ਆਏਗਾ ਤਾਂ ਗੱਲ ਕਰਾਂਗੇ। ਪਰ ਇਸ ਕੰਮ ਵਾਸਤੇ ਜਿਹਨਾਂ ਨੂੰ ਕਦਰ ਸੀ ਇਸ ਚੀਜ਼ ਦੀ, ਜਿਹਨਾਂ ਨੂੰ ਲੋੜ ਸੀ, ਤਾਂ ਸਿੰਘ ਜੀ ਉਹ ਸਾਲ ਭਰ ਬੈਠਦੇ ਰਹੇ, ਪ੍ਰਾਪਤੀ ਨਹੀਂ ਹੋਈ। ਅਗਲੇ ਸਾਲ ਉਹ ਸੰਤ ਵੀਰ ਸਿੰਘ ਨਾਲ ਗਏ ਕਿ ਸੰਤ ਜੀ ਮੈਨੂੰ ਪ੍ਰਾਪਤੀ ਨਹੀਂ ਹੋਈ, ਉਹਨਾਂ ਨੇ ਆਖਿਆ ਇੱਕ ਸਾਲ ਹੋਰ ਬੈਠ, ਇਹ ਉਹ ਸੰਤ ਹੀ ਦੱਸ ਸਕਦੇ ਸਨ। ਉਹ ਫਿਰ ਬੈਠਾ ਦੂਜੇ ਸਾਲ 'ਚ, ਫਿਰ ਪ੍ਰਾਪਤੀ ਨਹੀਂ ਹੋਈ, ਫਿਰ ਅਰਜ਼ੀ ਕੀਤੀ ਸੰਤ ਜੀ ਮੈਨੂੰ ਨਹੀਂ ਪ੍ਰਾਪਤੀ ਹੋਈ, ਉਹਨਾਂ ਆਖਿਆ ਇੱਕ ਸਾਲ ਹੋਰ ਬੈਠ। ਇਹ ਆਪਣੇ ਮਨ ਨਾਲ ਆਪਾਂ ਅੰਦਾਜ਼ਾ ਲਈਏ ਕਿ ਆਪਾਂ ਕਿੰਨਾ ਕੁ ਚਿਰ ਇਸ ਕੰਮ ਵਾਸਤੇ ਕੱਢ ਸਕਦੇ ਹਾਂ। ਪਰ ਉਹਨੇ ਵੇਖਿਆ, ਉਹਨੂੰ ਸਮਝ ਆ ਗਈ ਇਸ ਚੀਜ਼ ਦੀ ਕਿ ਇਹ ਸੰਸਾਰ ਤੋਂ
चले जाना। ये महाराज के गने जा है न कोसा, हर का नाम उहा सन कोसा, यही चीज है जी लिजाण वाली है। तो इस चीज मगर पे तीसरे साल वो बैठे। कुछ दिन बाद उन्होंने वो संत जगमीत सिंह जे सन बूहे बंद ने, संत अंदर हाजिर हो गया आके। मैं इस तरह समझदा कि जो आदमी की मौत आती है ना, किन्ने बूहे बंद करके अंदर बिठा दो, वो उत्थे पहुँच जाती है। तो जेडे मौत को छुड़ाने वाले ने वो भी उत्थे पहुँचते हैं। इस तरह ही संत उत्थे गए, उन्होंने आख्या भाई हूँ तेरा भांडा साफ होया, हूँ तेन नाम मिलेगा। नाल सुई राग की धुप पड़ी, भांडा धोए बै धूप देवो, भांडे में धोवो सुकाओ, फिर उन्होंने धूप दे के सुगंधी वाला बनाओ। भांडा धोए बै धूप देवो तो दूधा तो जावो। आखिरी बार रोज आप सुनते हैं वस्तु अंदर वस्त समावे दूजी होवे पाक। एक घड़ा मिट्टी का भरिया है, वो शक्कर पानी, फिर मिट्टी कट के साफ किया जाएगा तो ता जाएगी। वे उन्होंने फिर जो भजन ले लिया, फिर संतान ने उपदेश दिता, आख्या कि तेन बहुत चंगी चीज दिती है, इनू हूँ छड़ी ना अभ्यास कर। राख पिता प्रभ मेरे, मोहि निर्गुण सब गुण तेरे, पंच बिखादी एक गरीबा, राखा हो राखन हारे, खेद करै और बहुत संतावै, आयो सरन तुहारे, कर कर हारो अनेक बहुपाती, छोटा कदम नाही, एक बात सुन ताकी उठता साध संगत मिट जाए। कर कृपा संत मिले मोए, तिनते धीरज पाया, संती मंत दियो वो निर पाओ, गुर का शब्द कमाया। पहलियाँ तुखामी जड़िया ने उन्होंने वाल ध्यान बड़ा औखा जाता है, पर जो कमाई है ना वो बहुत औखी है। हर वेले ध्यान जोड़ा वो सगुरु के चरणों में रखना, मन को किसी पास नहीं जान देना। जेड़ा एक मिनट भी नहीं टिकता उन्हें टिकाना, ये सगुरों की कृपा नाल ही हो सकता। सगुरु राम सिंह ने इन्नी कृपा की कि जे भजन दिता है ना तो उस वेले ब्रह्म नाल लीन कर दिता है। एक संस्कृत की किताब लिखी है गुरु कौम की, गुरु चंद्रोदय कौम की, एक पंडित राम नारायण हुए ने सतगुरु राम सिंह के वेले, उन्होंने लिखा कि मैनू सतगुरु राम सिंह ने ब्रह्म का बोध दिता। हूँ भी जिहड़ियां असीं गल्लां करदे आ संत बरियाम सिंह उन्होंने जिहड़ी कृपा की है, वह कहानियां नहीं, ये गल्लां नहीं, लोग जाना, लोग जाना यह गीत है, ये तो ब्रह्म विचार, ब्रह्म का विचार है जोड़ा इतने करते हैं। अस गुर का शब्द कमाया, फिर उन्होंने कमाई की थी। तो उस कमाई का की असर होया, जीत ले हुए महाबिखादी सहज सहेली बाणी, खाओ नानक मन पया प्रगासा, उस नाल चानन हो गया ते आना जाना मुक गया। बड़े साधु होए ने उन्हां दे नेड़े पिंड सुभाजपुर दे नशहरे सतगुरु राम सिंह सच्चे पातशाह दर्शन दिते, संतां दा जी कीता जाके दर्शन सतगुरु राम सिंह दे करके ते अर्ज कीती सच्चे पातशाह मेरे घर चरण पाओ। सच्चे पातशाह ने अर्ज मंजूर कर ली, सतगुरु राम सिंह सच्चे पातशाह घर चरण पाए, तो उन्होंने बस्तर गल के चरणा का जोड़ा सारा बना के रखिया।
ਬਸਤਰ ਦੇ ਦਿੱਤੇ ਅਤੇ ਜੋੜਾ ਨਾ ਲਿਆਂਦਾ ਬਈ ਸਤਿਗੁਰਾਂ ਦੇ ਚਰਨ ਕੋਮਲ ਨੇ ਨਵਾਂ ਜੋੜਾ ਹੈ ਲੱਗੇਗਾ। ਪ੍ਰਭ ਮੇਰਾ ਅੰਤਰ ਜਾਮੀ ਜਾਨ ਸਤਿਗੁਰਾਂ ਨੇ ਘੱਟ ਘੱਟ ਕੇ ਅੰਤਰ ਕੀ ਜਾਣ ਅਤੇ ਪਰੇ ਬੁਰੇ ਕੀ ਪੀ ਜਾਣ ਅਤੇ ਸਤਿਗੁਰਾਂ ਰੁਜ਼ਤਾ ਰੁਜ਼ੂ ਸਿਆ ਉਹ ਜੋੜਾ ਲਾਇਆ ਮੈਨੂੰ ਨਹੀਂ ਲੱਗਦਾ। ਮੱਥਾ ਟੇਕਿਆ ਜੋੜਾ ਲੈਣ ਦਾ, ਫਿਰ ਉਸ ਤੋਂ ਬਾਅਦ ਉਹਨਾਂ ਨੇ ਬਹੁਤ ਭਜਨ ਕੀਤਾ। ਤੁਹਾਨੂੰ ਇਹ ਪਤਾ ਹੈ ਕਿ ਸਰਦਾਰ ਮਿਲਖਾ ਸਿੰਘ ਇੱਕ ਹੋਏ ਨੇ ਜਿਹਨਾਂ ਨੂੰ ਉੱਡਣਾ ਸਿੱਖ ਆਉਂਦੇ ਸਨ। ਮੈਂ ਮੇਰੇ ਨਾਲ ਉਹਨਾਂ ਨੇ ਗੱਲਾਂ ਹੋਈਆਂ, ਉਹਨਾਂ ਨੇ ਆਖਿਆ ਮੈਂ ਜਦੋਂ ਅਭਿਆਸ ਕੀਤਾ ਨਾ ਦੌੜਨ ਦਾ, ਭੱਜਦਾ ਭੱਜਦਾ ਥੱਕ ਕੇ ਡਿੱਗ ਪੈਂਦਾ ਸਾਂ ਅਤੇ ਉੱਠ ਕੇ ਫਿਰ ਦੌੜਨ ਲੱਗ ਪੈਂਦਾ ਸਾਂ, ਫਿਰ ਡਿੱਗ ਪੈਂਦਾ ਸਾਂ, ਫਿਰ ਉੱਠ ਕੇ ਦੌੜਨ ਲੱਗ ਪੈਂਦਾ ਸਾਂ। ਮੈਂ ਇਸ ਤਰ੍ਹਾਂ ਆਪਣਾ ਦਮਕ ਪਕਾਇਆ। ਸੰਤ ਲੁੰਦੂ ਸਿੰਘ ਹੋਰਾਂ ਨੇ ਆਪਣੇ ਵਾਲ ਜਿਹੜੇ ਸਨ ਨਾ ਇਹ ਕਿੱਲੀ ਨਾਲ ਰੱਸੀ ਬੰਨ੍ਹ ਕੇ ਬੰਨ੍ਹ ਦਿੱਤੇ ਕਿ ਜਦੋਂ ਝਟਕਾ ਲੱਗੇ ਨੀਂਦ ਜਿਹੜੀ ਹੈ ਉਹ ਖੁੱਲ੍ਹ ਜਾਵੇ। ਇਸ ਤਰ੍ਹਾਂ ਉਹਨਾਂ ਨੇ ਬਹੁਤ ਕਮਾਈ ਕੀਤੀ। ਉਹਨਾਂ ਦੇ ਪਿੰਡ ਇਹ ਕਮਾਈ ਭੱਜੀ ਭੱਜੀ ਆਈ, ਉੱਥੇ ਬਿਮਾਰੀ ਪੈ ਗਈ। ਜਿਹਨੂੰ ਬਿਮਾਰੀ ਹੋਵੇ ਮਰ ਜਾਏ, ਜਿਹਨੂੰ ਬਿਮਾਰੀ ਹੋਵੇ ਮਰ ਜਾਏ। ਮਾਈ ਭੱਜ ਕੇ ਆਈ ਆਖਣ ਕਿ ਸੰਤ ਜੀ ਮੇਰੇ ਪੁੱਤਰ ਨੂੰ ਬਿਮਾਰੀ ਹੋਈ, ਉਹਨੇ ਮਰ ਜਾਣਾ, ਮੇਰੇ 'ਤੇ ਕਿਰਪਾ ਕਰੋ। ਸੰਤਾਂ ਸਹਿਜ ਨਾਲ ਹੀ ਆਖਤਾ, ਤੇਰੀ ਤੇਰਾ ਪੁੱਤਰ ਨਹੀਂ ਮਰਦਾ, ਮੇਰਾ ਜਵਾਈ ਜਿਹੜਾ ਕੰਘੀ ਉਹ ਮਰ ਗਿਆ। ਕੰਘ ਪਿੰਡ ਉਹ ਜਾ ਕੇ ਪਤਾ ਕੀਤਾ, ਉਹ ਜਵਾਈ ਮਰ ਗਿਆ, ਉਹ ਪੁੱਤਰ ਬਚ ਗਿਆ। ਉਹਨਾਂ ਨੂੰ ਜਵਾਈਆਂ ਅਤੇ ਪੁੱਤਰਾਂ ਨਾਲ ਕੋਈ ਮਤਲਬ ਨਹੀਂ ਹੁੰਦਾ। ਇੱਕ ਹਵਾਈ ਜਹਾਜ਼ 30,000 ਫੁੱਟ ਉੱਚਾ ਉੱਡਿਆ ਜਾਂਦਾ, ਥੱਲੇ ਕੁੱਤੇ ਲੜੀ ਜਾਣ, ਬੰਦੇ ਲੜੀ ਜਾਣ, ਕੱਟਾ ਉੱਡੀ ਜਾਏ, ਉੱਥੇ ਕੋਈ ਫਰਕ ਨਹੀਂ ਪੈਂਦਾ ਇਸ ਗੱਲ ਨਾਲ, ਉਹ ਬਹੁਤ ਉੱਚੇ ਹੋ ਜਾਂਦੇ ਨੇ ਇਸ ਚੀਜ਼ ਤੋਂ। ਫਿਰ ਉਹ ਅਖੀਰ ਉਹਨਾਂ ਨੇ ਜਦੋਂ ਸਰੀਰ ਛੱਡਿਆ, ਆਪਣਾ ਉਹਨਾਂ ਦਾ ਲੜਕਾ ਸੀ ਕਰਮ ਸਿੰਘ, ਜੇ ਮੈਂ ਨਹੀਂ ਭੁੱਲਦਾ ਤਾਂ ਉਹਨੂੰ ਆਖੇ ਸੁਖਣੀ ਸਾਹਿਬ ਦਾ ਪਾਠ ਕਰ, ਮੈਂ ਸਰੀਰ ਛੱਡ ਦੇਣਾ। ਮੰਜੇ 'ਤੇ ਬੈਠੇ ਨੇ, ਸੁਖਣੀ ਸਾਹਿਬ ਦਾ ਪਾਠ ਕਰਕੇ ਉਹਨੇ ਸੰਤਾਂ ਨੂੰ ਵੇਖਿਆ, ਸੰਤਾਂ ਵਿਸ਼ਵਾਸ ਹੈ ਨਹੀਂ। ਇਹ ਸਾਡੇ ਸਾਹਮਣੇ ਮਿਸਾਲਾਂ ਨੇ। ਫਲਾਣਾ BA ਪੜ੍ਹ ਗਿਆ, ਉਹਨੇ ਜਾ ਕੇ ਇੰਨੀ ਨੌਕਰੀ ਕੀਤੀ, ਇੰਨੇ ਪੈਸੇ ਮਿਲ ਗਏ। MLA ਬਣ ਗਿਆ, ਉਹ ਵਜ਼ੀਰ ਬਣ ਗਿਆ। ਪਰ ਇਸੇ ਤਰ੍ਹਾਂ ਹੀ ਸਹੁਰਾਂ ਦੇ ਘਰ ਘਰਦੀਆਂ ਮਿਸਾਲਾਂ ਨੇ। ਸੰਤ ਜਵਾਹਰ ਸਿੰਘ ਹੋਰੀ ਮਿਰਜੇ ਵਾਲੀ ਦੇ ਪਿੰਡ ਸਿਆਲਕੋਟ ਜ਼ਿਲ੍ਹੇ ਵਿੱਚ ਪਿੰਡ ਸੀ, ਉੱਥੋਂ ਦੇ ਹੋਏ ਨੇ। ਉਹਨਾਂ ਦੇ ਘਰ ਦੇ ਸਾਰੇ ਸਰਵਰ ਨੂੰ ਮੰਨਦੇ ਸਨ। ਉਹਨਾਂ ਨੂੰ ਜਿਸ ਤਰ੍ਹਾਂ ਕਿਰਪਾ ਕਰਨੀ, ਉਹਨੇ ਬਾਹ ਪਕੜ ਕੱਢ ਲੈਂਦੇ ਆਪਣੇ ਵਾਲੀ ਗੱਲ। ਉਹਨਾਂ ਨੂੰ ਸੁਪਨੇ ਦਰਸ਼ਨ ਹੋਣਾ ਸਿੱਖ ਸਰੂਪ ਨਾਮਧਾਰੀਆਂ ਦਾ ਚਿੱਟੇ ਬੱਕਰਾਂ ਨਾਲ। ਇਸ ਤਰ੍ਹਾਂ ਕਰਦਿਆਂ ਕਰਦਿਆਂ ਉਹਨਾਂ ਨੂੰ ਪਤਾ ਲੱਗਾ ਵੀ ਇੱਥੇ ਨੇੜੇ ਕੋਈ ਮੇਲਾ, ਉੱਥੇ ਆਏ ਅਤੇ ਸਤਿਗੁਰੂ ਰਾਮ ਸਿੰਘ ਸੱਜੇ ਪਾਤਸ਼ਾਹ ਉੱਥੇ ਦਰਸ਼ਨ ਦਿੱਤੇ। ਅਤੇ ਸਤਿਗੁਰਾਂ ਦੀ ਲੜਕੀ ਦੀਵਾਨ 'ਚ ਮਸਤਾਨੀ ਹੋਈ ਸੀ ਅਤੇ ਉਹਨਾਂ ਨੂੰ ਜਾ ਸਤਿਗੁਰਾਂ ਨੇ ਬੀਬੀ ਉਹ ਜਵਾਹਰ ਸਿੰਘ ਆਇਆ, ਉਹਨੂੰ ਇੱਥੇ ਸੱਦ ਲਿਆ, ਉਹਨੂੰ ਸੱਦ ਕੇ ਭਜਨ ਦਿੱਤਾ। ਨਾਲ ਇਹ ਹੁਕਮ ਕੀਤਾ ਵੀ ਸਵਾਸ ਸਵਾਸ ਨਾਮ ਜਪਣਾ, ਬੜਾ ਔਖਾ ਕੰਮ ਹੈ, ਪਰ ਸਤਿਗੁਰੂ ਜਿਸ 'ਤੇ ਕਿਰਪਾ ਕਰੇ ਉਹਨੂੰ ਕੋਈ ਔਖ ਨਹੀਂ ਦੇਣੀ। ਉਹਨਾਂ ਨੇ ਨਾਮ ਜਪਣਾ ਸ਼ੁਰੂ ਕੀਤਾ। ਉਧਰੋਂ ਘਰਦਿਆਂ ਨੇ ਉਹਦਾ ਭਰਾ ਜਿਹੜਾ ਸੀ ਨਾ ਉਹਨੂੰ ਝਟਪਟ ਜਾ ਕੇ ਹੁੱਕਾ ਫੜਾ ਦਿੱਤਾ ਵੀ ਕਿਤੇ ਇਹਦੇ 'ਤੇ ਜਵਾਹਰ ਸਿੰਘ ਦਾ ਅਸਰ ਨਾ ਹੋ ਜਾਏ। ਸੰਤਾਂ ਨੇ ਫਿਰ ਬਹੁਤ ਬੰਦਗੀ ਕੀਤੀ। ਜਿਸ ਵੇਲੇ ਉਹਨਾਂ ਨੇ ਜਿਸ ਤਰ੍ਹਾਂ ਰੱਸੀ ਨਾਲ ਕੇਸ ਬੰਨ੍ਹੇ ਸੀ ਨਾ, ਇਹਨਾਂ ਨੇ ਕੇਸ ਨਹੀਂ ਰੱਸੀ ਨਾਲ ਬੰਨ੍ਹੇ, ਸਿਆਲ ਦੇ ਦਿਨਾਂ 'ਚ ਖੂਹ ਦੇ ਉੱਤੇ ਜਿਹੜੀ ਲੱਕੜ ਪਈ ਹੁੰਦੀ ਹੈ ਨਾ ਉਹਦੇ 'ਤੇ ਜਾ ਕੇ ਬਹਿ ਜਾਣਾ, ਨੀਂਦ ਆਉਣੀ ਖੂਹ 'ਚ ਡਿੱਗ ਪੈਣਾ, ਡਿੱਗ ਕੇ ਚਿੰਡਾ ਵਾਲਾ ਚੜ੍ਹ ਕੇ ਫਿਰ ਉੱਤੇ ਬਹਿ ਜਾਣਾ। ਆਉਂਦਾ ਸੀ ਕੁਝ ਦਿਨਾਂ ਬਾਅਦ ਉਹਨਾਂ ਕਾਲਾ ਜਿਹਾ ਸਰੂਪ ਕਰਕੇ ਨੀਂਦ ਬੈਠੀ, ਨੇੜੇ ਨਹੀਂ ਆਈ ਸਾਰੀ ਉਮਰ ਮੁੜਦੇ ਨੀਂਦ। ਉਹਨਾਂ ਨੂੰ ਪੁੱਛਿਆ ਤੁਸੀਂ ਸੌਂਦੇ ਕਿਉਂ ਨਹੀਂ, ਉਹਨਾਂ ਕਿਹਾ ਸੌਂਦਾ ਮੈਂ ਇਸ ਵਾਸਤੇ ਨਹੀਂ, ਸਤਿਗੁਰੂ ਰਾਮ ਸਿੰਘ ਨੇ ਹੁਕਮ ਦਿੱਤਾ ਸੀ ਵੀ ਸਵਾਸ ਸਵਾਸ ਨਾਮ ਜਪਣਾ, ਜਦੋਂ ਮੈਂ ਸੌਂ ਗਿਆ ਤਾਂ ਮੇਰੇ ਸਵਾਸ ਸਤਿਗੁਰੂ ਦੇ ਹੁਕਮ ਤੋਂ ਬਾਹਰ ਚਲੇ ਗਏ, ਮੈਂ ਖਤਮ ਹੋ ਗਿਆ ਕੰਮ। ਸੋ ਉਹਨਾਂ ਦੇ ਜਦੋਂ ਸਰੀਰ ਦਾ ਚਲਾਉਣਾ ਹੋਇਆ, ਇਸ ਤਰ੍ਹਾਂ ਬੈਠੇ ਬੈਠੇ ਨਾ ਉਹਨਾਂ ਦੀ ਭੈਣ ਸੀ ਪ੍ਰੇਮੀ, ਦੂਰੋਂ ਆਵਾਜ਼ ਬਾਹਰ ਨਹੀਂ, ਪ੍ਰੇਮੀ ਤਗੜੀ ਉਹ ਨੀਂਦ ਆਈ ਬਚ ਜਾਏ, ਪਰ ਉਹਨਾਂ ਦੇ ਅੰਦਰ ਜਿਹੜਾ ਸਤਿਗੁਰੂ ਦਾ ਪ੍ਰੇਮ ਸ਼ਰਧਾ ਅਤੇ ਹੁਕਮ ਮੰਨਣ ਦੀ ਤਾਕਤ ਸੀ ਇਹ ਬੜੀ ਸੀ। ਇੱਕ ਸਿੰਘ ਦੇ ਘਰ ਗਏ, ਉਹ ਗੋਤੀ ਦਾ ਦੁੱਧ ਪੀਂਦੇ ਹੁੰਦੇ ਸਨ ਅਤੇ ਹੁਣ ਆਖਣ ਕੇ ਹੁਣ ਮੈਂ ਤੇਰੇ ਘਰੋਂ ਚਲ ਜਾਣਾ। ਉਹਨਾਂ ਆਖਿਆ ਕੀ ਗੱਲ, ਉਹਨਾਂ ਕਿਹਾ ਤੇਰੀ ਗੋਤੀ ਕਿਸੇ ਦਾ ਖਾ ਆਈ, ਅਸੀਂ ਤਾਂ ਆਪ ਖਾਈ ਸਾਨੂੰ ਨਹੀਂ ਪਤਾ ਲੱਗਦਾ, ਮੈਂ ਗੋਤੀ ਕਿਸੇ ਦਾ ਖਾ ਆਈ, ਮੇਰੀ ਅੱਜ ਗਿਰਤੀ ਨਹੀਂ ਲੱਗੀ। ਉਹਨੇ ਮਾਫ਼ੀ ਮੰਗੀ ਜੀ, ਫਲਾਣੇ ਦੇ ਖੇਤ ਵਿੱਚ ਗਈ ਗੋਤੀ ਮੇਰੀ। ਉਹਨਾਂ ਦੀ ਲੜਕੀ ਸਕੇ ਚਾਚੇ ਦਾ ਸਾਗ ਤੋੜ ਕੇ ਲਿਆ ਕੇ ਅਤੇ
ਉਹ ਰਹਿੰਦੇ ਆ। ਤਾਂ ਆਖਿਆ ਬੀਬੀ ਸਾਡੇ ਤੇ ਸਰੋਂ ਹੈ ਨਹੀਂ, ਤੂੰ ਕਿੱਥੇ ਲੈਂਦੀ ਹੈ? ਉਹਨੇ ਕਿਹਾ ਚਾਚੇ ਜੀ ਲਿਆਂਦੀ। ਉਹਨੇ ਆਖਿਆ ਇਹ ਬਗਾਨਾ ਹੱਕ ਹੈ ਸਾਡਾ ਨਹੀਂ, ਹੱਕ ਪਰਾਇਆ ਨਾਨਕਾ। ਉਹਨਾਂ ਨੇ ਸਿੱਖਾਂ ਨੇ ਮੰਨਿਆ ਸਬਰਾਂ ਦੀ ਅਤੇ ਬਾਣੀ ਨੂੰ ਸਫਲ ਕੀਤਾ ਸਤਿਗੁਰੂ ਰਾਮ ਸਿੰਘ ਦੇ ਸਿੱਖਾਂ ਨੇ। ਉਹਨਾਂ ਕਿਹਾ ਇਹਨੂੰ ਗੋਗਣਾ ਪਾਇਆ, ਰਿਝਿਆ ਰਜਾਇਆ ਸਾਗ ਉਹਦੇ ਘਰ ਦੇਸਤਾ। ਇੱਕ ਗੁਰਦੇਵ ਸਿੰਘ ਸਿੰਘ ਸੀ, ਦਰਿਆ ਦੇ ਕੰਢੇ ਪੈਰੀ ਸੀ ਉਹਦੀ, ਉੱਥੇ ਪੈਰੀਆਂ ਲੰਮੀਆਂ ਲੰਮੀਆਂ ਬਣਾਉਂਦੇ ਸਨ। ਅਤੇ ਜੇ ਦਰਿਆ ਢਾਲ ਆਵੇ ਤਾਂ ਕੁਝ ਟੇਂਦੀਆਂ ਜਾਣ, ਅਤੇ ਪਤਲੀਆਂ ਬਹੁਤ ਕਰਮ ਨੂੰ ਦੋ ਦੋ ਕਰਮ। ਢਾਲ ਦੇ ਜ਼ਿਮੀਂਦਾਰ ਦੇ ਖੇਤ ਵਿੱਚ ਖਰਬੂਜੇ ਦੀ ਵੇਲ ਉੱਗੀ ਤਾਂ ਉਹਨੂੰ ਖਰਬੂਜਾ ਉਹਦੇ ਖੇਤ ਵਿੱਚ ਆ ਕੇ ਲੱਗਾ ਅਤੇ ਪੱਕ ਗਿਆ। ਫਿਰ ਪੱਕ ਕੇ ਖਰਬੂਜਾ ਦਾ ਤੋੜ ਕੇ ਲਿਜਾ ਕੇ ਉਹਦੇ ਘਰ ਦਿੱਤਾ ਕਿ ਤੇਰਾ ਖਰਬੂਜਾ ਹੈ, ਮੇਰਾ ਨਹੀਂ ਹੈ। ਜਿਹੜਾ ਇਹ ਸਬਰਾਂ ਨੇ ਕਿਰਪਾ ਕੀਤੀ, ਲਾਲਚ ਮੋਹ ਇਹ ਸਾਰੀਆਂ ਚੀਜ਼ਾਂ ਕੱਢ ਦਿੱਤੀਆਂ। ਸਤਿਗੁਰ ਦੋਖ ਦਇਆ ਕਰਮ ਇਹ ਸਬਰਾਂ ਵਿੱਚ ਆਪਣੇ ਅੰਦਰ ਵਸਾਏ ਸਿੱਖਾਂ ਦੇ, ਅਤੇ ਉਹਨਾਂ ਨੇ ਆਪਣੇ ਸਰੀਰ ਨੂੰ ਇਹਨਾਂ ਵਿਅਸਨਾਂ ਤੋਂ ਆਜ਼ਾਦ ਕਰਕੇ ਅਤੇ ਫਿਰ ਭਾਰਤ ਨੂੰ ਆਜ਼ਾਦ ਕਰਾਇਆ ਉਹਨਾਂ ਨੇ। ਮੈਂ ਸੰਤ ਵਰਿਆਮ ਸਿੰਘ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਉਹਨਾਂ ਨੇ ਬੜਾ ਕੀਮਤੀ ਵਕਤ ਤਾਂ ਕੱਢਿਆ ਹੀ ਹੈ, ਔਰ ਬਹੁਤ ਅਨਮੋਲ ਬਚਨ ਉਹਨਾਂ ਨੇ ਇੱਥੇ ਕੀਤੇ ਨੇ। ਜਿਹੜੇ ਜਿੰਨਾ ਚਿਰ ਅਸੀਂ ਸੁਣਦੇ ਹਾਂ, ਜਿੰਨਾ ਚਿਰ ਸਾਡਾ ਮਨ ਉਸ ਪਾਸੇ ਲੱਗਦਾ, ਕੁਛ ਉਮਰ ਕਿੱਦਾਂ ਯਾਦ ਗੁਜ਼ਰਦ, ਜਿਹੜੀ ਸਤਿਗੁਰੂ ਦੀ ਯਾਦ ਵਿੱਚ ਗੁਜ਼ਰਦੀ ਹੈ ਨਾ, ਉਮਰ ਉਹ ਹੀ ਹੈ। ਇੱਕ ਥਾਂ ਗੁਰੂ ਨਾਨਕ ਗਏ, ਬੜੀਆਂ ਨੇ ਜਾ ਕੇ ਡੇਰਾ ਲਾਇਆ, ਉੱਥੇ ਲਿਖਿਆ ਇਹਦੀ ਉਮਰ ਇੱਕ ਸਾਲ ਦੀ, ਇਹਦੀ ਦੋ ਸਾਲ ਦੀ, ਇਹਦੀ ਚਾਰ ਪੰਜ ਸਾਲ ਤੋਂ ਬਾਅਦ ਉਮਰ ਨਹੀਂ ਲਿਖੀ ਗਈ। ਜਿਹੜੇ ਚੜ੍ਹਾਈ ਕੀਤੇ ਉੱਥੇ ਪਿੰਡ ਵਿੱਚ ਗਏ ਤਾਂ ਵੱਡੇ ਵੱਡੇ ਆਦਮੀ ਸਨ। ਅਤੇ ਪਾਤਸ਼ਾਹ ਪੁੱਛਿਆ ਵੀ ਤੁਹਾਡੇ ਇੰਨੇ ਨਹੀਂ ਜਾਓ? ਆਖਣਗੇ ਨਹੀਂ ਜੀ, ਸਾਡਾ ਇਹ ਕਾਇਦਾ ਬਣਾਇਆ ਕਿ ਸਤਸੰਗ ਕਰਦੇ ਹਾਂ, ਅਸੀਂ ਉਹਦੀਆਂ ਘੜੀਆਂ ਮਿੰਟ ਘੰਟੇ ਬਣਾ ਕੇ ਫਿਰ ਅਸੀਂ ਉਹਦੇ ਮਹੀਨੇ ਅਤੇ ਸਾਲ ਬਣਾਉਂਦੇ ਹਾਂ। ਜਿੰਨਾ ਚਿਰ ਸਤਸੰਗ ਕੀਤਾ ਉਮਰ ਉਹ ਹੀ ਹੈ, ਦੂਸਰੀ ਉਮਰ ਨਹੀਂ ਅਸੀਂ ਗਿਣਦੇ। ਸੋ ਇਹ ਜਿੰਨਾ ਚਿਰ ਅਸੀਂ ਇੱਥੇ ਬੈਠ ਕੇ ਸਤਿਗੁਰੂ ਦੀ ਯਾਦ ਬੈਠਦੇ ਹਾਂ, ਸਤਿਗੁਰੂ ਨੂੰ ਯਾਦ ਕਰਦੇ ਹਾਂ, ਉਮਰ ਸਾਡੀ ਉਹ ਹੀ ਹੈ, ਦੂਸਰੀ ਉਮਰ ਨਹੀਂ। ਕਿਉਂਕਿ ਸਰੀਰ ਜਿਹੜਾ ਮਿਲਿਆ ਸਾਨੂੰ, ਇਹ ਤੁਹਾਨੂੰ ਹੁਣੇ ਸੰਤਾਂ ਨੇ ਦੱਸਿਆ ਸੀ, ਗਈ ਪ੍ਰਾਪਤ ਮਾਨਸ ਦੇਹਰੀਆ, ਗੋਬਿੰਦ ਮਿਲਣ ਕੀ ਹੈ ਤੇਰੀ ਬਰੀਆ। ਗੌੜ ਰਾਗ ਵਿੱਚ ਵੀਰ ਜੀ ਨੇ ਲਿਖਿਆ, ਨਰੂ ਮਰੈ ਨਰ ਕਾਮ ਨਾ ਆਵੈ, ਪਸ਼ੂ ਮਰੈ ਦਸ ਕਾਜ ਸਵਾਰੈ। ਪਸ਼ੂ ਸਾਡੇ ਨਾਲ ਚੰਗੇ ਨੇ ਇਸ ਹਿਸਾਬ ਨਾਲ। ਤੁਸੀਂ ਸਤਿਗੁਰੂ ਵਾਲੇ ਹੋ, ਸਤਿਗੁਰੂ ਰਾਮ ਸਿੰਘ ਦੇ ਦਰਸ਼ਨ ਹੋਣੇ ਨੇ, ਸਤਿਗੁਰਾਂ ਦੇ ਦਰਸ਼ਨ ਵਿੱਚ 1,25,000 ਪਾਠਾਂ ਦੇ ਭੋਗ ਕੱਲ੍ਹ ਨੂੰ ਪੈਣੇ ਨੇ ਸਵੇਰੇ। ਅਰਦਾਸ ਕਰੋ ਕਿ ਸਤਿਗੁਰੂ ਸਾਡੇ ਅੰਦਰ ਵਸਣ। ਅੱਜ ਤੁਸੀਂ ਸਤਿਗੁਰੂ ਪ੍ਰਤਾਪ ਸਿੰਘ ਸੱਚੇ ਪਾਤਸ਼ਾਹ ਦੇ ਉਪਦੇਸ਼ ਸੁਣਿਆ ਸੀ, ਇਹ ਕਿੰਨੀਆਂ ਮਾਲਾ ਘਸਾ ਲਈਏ, ਕਿੰਨੇ ਨਿਤਨੇਮ ਕਰ ਲਈਏ। ਜੇ ਸਤਿਗੁਰੂ ਨੂੰ ਨਹੀਂ ਜਾਣਿਆ ਤਾਂ ਉਹ ਸਾਰੀਆਂ ਨਿਸ਼ਫਲ ਨੇ। ਸੋ ਸਤਿਗੁਰੂ ਰਾਮ ਸਿੰਘ ਦਾ ਧਿਆਨ ਕਰੋ, ਸਤਿਗੁਰਾਂ ਦੇ ਦਰਸ਼ਨ ਹੋਣੇ ਨੇ, ਤਾਂ ਕਿ ਸਾਡੇ ਸਿਰਾਂ 'ਤੇ ਹੱਥ ਟਿਕਣ ਅਤੇ ਇਹ ਆਖਣ ਸ਼ਾਬਾਸ਼ ਬੱਚਿਓ। ਉਹ ਦਿਨ ਜਿਹੜਾ, ਉਸ ਦਿਨ ਦੀ ਖੁਸ਼ੀ, ਉਸ ਦਿਨ ਦੀ ਹਾਲਤ, ਜਿਹਨਾਂ ਜਿਹਨਾਂ ਨੂੰ ਦਰਸ਼ਨ ਹੋਣੇ ਨੇ, ਜਦੋਂ ਉਹ ਸਮਾਂ ਆਉਣਾ ਉਹ ਤਾਂ ਉਹੀ ਜਾਣਨਗੇ ਸੱਚੇ ਪਾਤਸ਼ਾਹ ਕਿਰਪਾ ਕਰਨ ਸਾਡੇ 'ਤੇ, ਸਾਨੂੰ ਦਰਸ਼ਨ ਹੋਣ ਅਤੇ ਸੰਸਾਰ ਦੇ ਉੱਤੇ ਸ਼ਾਂਤੀ ਆਵੇ। ਮੈਂ ਇੱਕ ਸਾਧੂ ਨੂੰ ਮਿਲਿਆ ਚੰਗਬਈ ਸਿਆਮ ਦੇ ਰਾਜ ਵਿੱਚ, ਬੋਧੀ ਸਾਧੂ ਸੀ, 32 ਸਾਲ ਦੀ ਉਮਰ ਸੀ ਉਹਨਾਂ ਦੀ। ਉਹਨਾਂ ਦਾ ਇੱਕ ਰੇਡੀਓ 'ਤੇ ਬਿਆਨ ਆਇਆ ਸੀ, ਅਖਬਾਰਾਂ 'ਚ ਛਪਿਆ, ਕਿ ਬੋਧ ਸੰਮਤ ਦਾ ਫਲਾਣਾ ਜਿਹੜਾ ਕਿਹੜਾ ਸਾਲ ਸੀ ਮੈਨੂੰ ਯਾਦ ਨਹੀਂ, ਵੀ ਇਸ ਤੋਂ ਬਾਅਦ ਬੜੇ ਸੰਸਾਰ ਦੇ ਉੱਤੇ ਕੁਦਰਤੀ ਬਿਮਾਰੀਆਂ ਆਫਤਾਂ ਆਉਣਗੀਆਂ, ਝਗੜੇ ਕਰਨਗੇ, ਲੜਨਗੇ ਆਪਸ ਵਿੱਚ। ਉਸ ਤੋਂ ਬਾਅਦ ਇੱਕ ਸਫੈਦ ਘੋੜੇ ਦੇ ਸਵਾਰ ਸਫੈਦ ਦਸਤਰਾਂ ਵਿੱਚ ਇੱਕ ਅਵਤਾਰ ਆਏਗਾ, ਉਹਦੇ ਆਉਣ 'ਤੇ ਸਾਰੀ ਦੁਨੀਆ 'ਤੇ ਸ਼ਾਂਤੀ ਹੋਣੀ ਹੈ। ਅਤੇ ਉਹਨਾਂ ਨੇ ਆਖਿਆ ਵੀ ਅਸੀਂ ਇਹਨੂੰ ਸੱਚਾ ਮੰਨਦੇ ਹਾਂ, ਸਾਡੇ ਕਾਰਡ ਪੱਤਰਾਂ 'ਤੇ ਲਿਖੀ ਹੋਈ ਸੀ, ਜਿਹਨੂੰ ਅਸੀਂ ਅਖਬਾਰਾਂ 'ਚ ਛਾਪਿਆ ਅਤੇ ਰੇਡੀਓ 'ਤੇ ਦਿੱਤਾ। ਅਸੀਂ ਸਮਝਿਆ ਵੀ ਸਤਿਗੁਰਾਂ ਦੇ ਦਰਸ਼ਨ ਹੋਣੇ ਨੇ ਤਾਂ ਇਸ ਗੱਲ ਸ਼ਾਂਤੀ ਹੋਣੀ। ਤੁਸੀਂ ਹੁਣੇ ਸੰਤਾਂ ਕੋਲ ਸੁਣਿਆ ਸੀ, ਆਖਿਆ ਮਨ ਗੁਰ ਕੀ ਪ੍ਰਤੀਤ, ਜਿਸ ਦਿਨ ਆਵੇ ਹਰ ਪ੍ਰਭ ਚੀਤ। ਮੈਂ ਵੀ ਇਹ ਕਰ ਗਿਆ ਕਰ।
ਆਖਿਆ ਤਾਂ ਗੁਰੂ ਰਾਮ ਸਿੰਘ ਬਾਰੇ ਲਿਖਿਆ ਹੈ ਇਤਿਹਾਸ ਵਿੱਚ ਕਿ ਸਤਿਗੁਰੂ ਰਾਮ ਸਿੰਘ ਨੇ ਆਖਿਆ ਕਿ ਮੈਨੂੰ ਅਕਾਲ ਪੁਰਖ ਨੇ ਦਰਗਾਹ ਵਿੱਚ ਸੱਦਿਆ ਅਤੇ ਆਖਿਆ ਵੀ ਮੇਰੇ ਕੋਲ ਤਖ਼ਤ ਦੇ ਉੱਤੇ ਬੈਠ। ਮੈਂ ਆਖਿਆ ਵੀ ਮੈਂ ਥੱਲੇ ਬੈਠਣਾ ਠੀਕ ਸਮਝਦਾ। ਉਹਨਾਂ ਆਖਿਆ ਨਹੀਂ, ਤੈਨੂੰ ਹੁਕਮ ਹੈ, ਉੱਤੇ ਬਿਠਾਇਆ। ਉਹਨਾਂ ਨੇ ਆਖਿਆ ਵੀ ਕੋਈ ਚੀਜ਼ ਮੰਗੋ। ਉਹਨਾਂ ਆਖਿਆ ਵੀ ਤੇਰਾ ਦਿੱਤਾ ਸਾਰਾ ਕੁਛ ਹੈ। ਚਲੋ ਫਿਰ ਉਹਨਾਂ ਨੇ ਬਹੁਤ ਜ਼ੋਰ ਨਾਲ ਆਖਿਆ ਅਤੇ ਫਿਰ ਉਹਨਾਂ ਨੇ ਆਖਿਆ ਭਈ ਸਾਰੀ ਸ੍ਰਿਸ਼ਟੀ ਵਾਣ ਤ੍ਰਿਣ ਪਸ਼ੂ ਪੰਛੀ ਜੀਵ ਜੰਤ ਸਾਰੇ ਤੇਰਾ ਨਾਮ ਜਪਦੇ ਦਿਸਣ। ਇਸ ਤਰ੍ਹਾਂ ਹੱਥ ਧਰ ਕੇ ਆਖਿਆ ਵੀ ਇੰਨੀ ਧਰਤੀ ਵੀ ਨਾ ਰਹਿ ਜਾਏ ਉੱਥੇ ਮੈਂ ਨਾ ਰਹਿ ਜਾਵਾਂ ਅਤੇ ਜਿਹੜੇ ਬਖਸ਼ੇ ਨਾ ਹੋਣ। ਸਤਿਗੁਰੂ ਰਾਮ ਸਿੰਘ ਸੱਚੇ ਪਾਤਸ਼ਾਹ ਨੇ ਕਿਉਂ ਕੀਤਾ ਇਸ ਤਰ੍ਹਾਂ? ਤੁਹਾਨੂੰ ਪਤਾ ਹੈ ਕਿ ਜਿਹੜਾ ਇੱਕ ਥਾਣੇ ਦਾ ਮਾਲਕ ਹੋਵੇ ਨਾ, ਉਹ ਆਪਣੇ ਥਾਣੇ ਦੀ ਸੁੱਖ ਮੰਗਦਾ, ਤਹਿਸੀਲਦਾਰ ਤਹਿਸੀਲ ਦੀ ਸੁੱਖ ਮੰਗਦਾ, ਅਤੇ ਜਿਹੜਾ ਜ਼ਿਲ੍ਹੇ ਵਾਲਾ ਡਿਪਟੀ ਕਮਿਸ਼ਨਰ ਉਹ ਆਪਣੇ ਜ਼ਿਲ੍ਹੇ ਵਾਸਤੇ ਪੂਰਾ ਪ੍ਰਬੰਧ ਕਰਦਾ। ਜਿਹੜੇ ਇਸ ਤੋਂ ਅੱਗੇ ਜਾ ਕੇ ਸਟੇਟ ਦੇ ਸੂਬੇ ਦੇ ਮਾਲਕ ਹੁੰਦੇ ਨੇ, ਉਹ ਆਪਣੇ ਆਪਣੇ ਸੂਬੇ ਦੀ ਸੁੱਖ ਮੰਗਦੇ ਨੇ। ਸਾਰੇ ਭਾਰਤ ਦਾ ਪ੍ਰਾਈਮ ਮਿਨਿਸਟਰ ਸਾਰੇ ਭਾਰਤ ਦੀ ਸੁੱਖ ਮੰਗੇਗਾ। ਫਿਰ ਜਿਹੜੀ UNO ਬਣੀ ਹੈ ਜਾਂ ਸਾਰੀ ਦੁਨੀਆ ਦੀ ਕੌਂਸਲ ਬਣੀ ਹੈ, ਉਹ ਆਪਣੀ ਸਾਰੀ ਦੁਨੀਆ ਵਾਸਤੇ ਸਾਨੂੰ ਹੁਣੇ ਗਾਭੀ ਜੀ ਨੇ ਦੱਸਿਆ ਜੀ ਵੀ ਮਾਰਨ ਵਾਲੇ ਬਹੁਤੇ ਬਣਾ ਕੇ ਅਤੇ ਸਗੁਰਾਂ ਨੇ ਅਤੇ ਬਚਾਉਣ ਵਾਲੇ ਥੋੜ੍ਹੇ ਨੇ। ਅਤੇ ਬਰੂਦ ਦੀ ਸਭ ਛਾ ਕੇ ਅਤੇ ਉੱਤੇ ਬਿਠਾ ਦਿੱਤੇ ਨੇ ਵੀ ਜਦੋਂ ਜੀ ਕਰੇ ਉਦੋਂ ਉਹਨੂੰ ਅੱਗ ਲਾ ਦੀ ਹੈ। ਇਸੇ ਤਰ੍ਹਾਂ ਹੀ ਜਿਹੜੇ ਇਸ ਸੰਸਾਰ ਦੇ ਉੱਤੇ ਪਸ਼ੂ ਪੰਛੀ ਜੀਵ ਜੰਤ ਨੇ, ਉਹਨਾਂ ਨੂੰ ਆਪਣੀ ਮਾਲਕੀ ਤੋਂ ਨਹੀਂ ਸਮਝਦੇ, ਪਰ ਉਹ ਵੀ ਸਤਿਗੁਰੂ ਦੇ ਬਣਾਏ ਹੋਏ ਨੇ। ਸਤਿਗੁਰੂ ਰਾਮ ਸਿੰਘ ਨੇ ਉਹਨਾਂ ਵਾਸਤੇ ਵੀ ਇਹ ਚੀਜ਼ ਮੰਗੀ ਵੀ ਕੋਈ ਪਸ਼ੂ ਪੰਛੀ ਜੀਵ ਜੰਤ ਦਰਖਤ ਕੋਈ ਵਣ ਦਿਨ ਜਿਹੜੇ ਨੇ ਉਹ ਵੀ ਨਾ ਰਹਿ ਜਾਣ, ਕਿਉਂਕਿ ਇਹ ਵੀ ਸਾਡੇ ਵਿੱਚੋਂ ਹੀ ਕਿਸੇ ਤਰ੍ਹਾਂ ਇਹਨਾਂ ਨੂੰ ਇਹ ਦਰਖਤ ਦੀ ਜੂਨ ਮਿਲੀ, ਕਿਸੇ ਨੂੰ ਪੱਥਰ ਦੀ ਜੂਨ ਮਿਲੀ ਹੈ, ਅਤੇ ਕਿੰਨਾ ਕਿੰਨਾ ਕੁਛ ਹੋਇਆ ਅਤੇ ਹੋਈ ਜਾ ਰਿਹਾ। ਇਹਦੇ ਵਿੱਚੋਂ ਹੀ ਕੱਢਣ ਵਾਸਤੇ ਸਤਿਗੁਰੂ ਰਾਮ ਸਿੰਘ ਨੇ ਗੁਰੂ ਨਾਨਕ ਦਾ ਜਿਹੜਾ ਪਹਿਲੇ ਯੁੱਗਾਂ ਤੋਂ ਲੱਗ ਕੇ ਅਸੀਂ ਗੁਰਬਾਣੀ ਦੇ ਅਨੁਸਾਰ ਮੰਨਦੇ ਹਾਂ, ਸਰਜੁਗ ਤੈ ਮਾਣਿਓ, ਛਲਿਓ ਉਜਵਲ ਬਾਵਨ ਪਾਇਓ, ਤੇਤੈ ਤੈ ਮਾਣਿਓ, ਰਾਮ ਰਘਵੰਸ ਕਹਾਇਓ, ਉਹਦੇ ਨਾਲ ਅਖੀਰ 'ਤੇ ਜਾ ਕੇ ਉਹਨਾਂ ਨੇ ਕਿਹਾ ਕਲਯੁਗ ਬ੍ਰਹਮਾਨ ਨਾਨਕ ਗੁਰੂ ਅੰਗਦ ਅਮਰ ਕਹਾਇਓ। ਉਹ ਇਸ ਤਰ੍ਹਾਂ ਲੜੀ ਜੋੜੀ ਹੈ। ਕੱਲ੍ਹ ਸੰਤ ਰਿਆਮ ਸਿੰਘ ਹੋਰਾਂ ਨੇ ਦੱਸਿਆ ਸੀ ਕਿ ਗੁਰੂ ਤੋਂ ਜਦੋਂ ਦੀ ਸ੍ਰਿਸ਼ਟੀ ਬਣੀ ਹੈ ਉਦੋਂ ਤੋਂ ਹੀ ਸ਼ੁਰੂ ਹੋਇਆ, ਅਤੇ ਜਿੰਨਾ ਚਿਰ ਜਦੋਂ ਸ੍ਰਿਸ਼ਟੀ ਖਤਮ ਹੋ ਜਾਏਗੀ ਉਸ ਤੋਂ ਬਾਅਦ ਵੀ ਗੁਰੂ ਨੇ ਰਹਿਣਾ। ਤੁਸੀਂ ਦੇਖੋ ਵੀ ਸਤਿਯੁਗ ਦੇ ਵਿੱਚ ਰਾਜਾ ਹਰੀਸ਼ਚੰਦਰ ਜੀ ਹੋਏ ਨੇ, ਉਹਨਾਂ ਵਾਸਤੇ ਭਾਈ ਗੁਰਦਾਸ ਨੇ ਲਿਖਿਆ ਸੁਖ ਰਾਜੇ ਹਰੀਚੰਦਰ ਕਰ ਹਰੀਚੰਦ ਕਰ ਨਾਥ ਸੁਤਾਰਾ ਲੋਚਨ ਰਾਣੀ ਸਾਧ ਸੰਗਤ ਮਿਲ ਗਾਮ ਦੇ ਰਤੀ ਜਾਏ ਸੁਣੇ ਗੁਰਬਾਣੀ। ਗੁਰਬਾਣੀ ਤਾਂ ਸੀ ਜੇ ਗੁਰੂ ਹੈਗਾ ਸੀ, ਗੁਰੂ ਤੋਂ ਬਿਨਾਂ ਗੁਰਬਾਣੀ ਹੋ ਨਹੀਂ ਸਕਦੀ। ਗੁਰੂ ਦੀ ਬਾਣੀ ਜਿਹੜੀ ਹੈ ਉਹਦੇ ਵਾਸਤੇ ਗੁਰੂ ਅਮਰਦਾਸ ਜੀ ਨੇ ਲਿਖਿਆ ਬਾਣੀ ਬਾਣੀਆਂ ਸਿਰ ਬਾਣੀ ਲਿਖਿਆ ਇਹਨੂੰ, ਬਾਣੀ ਦਾ ਗਾਵਾ ਗੁਰੂ ਕਿਹੜੀ ਬਾਣੀਆਂ ਸਿਰ ਬਾਣੀ, ਫਿਰ ਇਹਨੂੰ ਲਿਖਿਆ ਸੱਚੀ ਬਾਣੀ। ਜਿਹੜੀ ਦੂਸਰੀਆਂ ਬਾਣੀਆਂ ਨੇ ਉਹਨਾਂ ਨੂੰ ਲਿਖਿਆ ਸਤਿਗੁਰੂ ਬਿਨਾਂ ਹੋਰ ਕੱਚੀ ਹੈ ਬਾਣੀ, ਪੜ੍ਹਦੇ ਕੱਚੇ ਸੁਣਦੇ ਕੱਚੇ ਕੱਚੀ ਆਗੋ ਬਾਣੀ। ਜਦੋਂ ਉਹ ਪੜ੍ਹਦੇ ਨੇ ਨਾ ਸਤਿਗੁਰਾਂ ਦਾ ਨਾਂ ਲੈ ਕੇ, ਬਾਣੀ ਸਤਿਗੁਰਾਂ ਦੀ ਨਹੀਂ ਹੁੰਦੀ, ਉਹ ਕੱਚੀ ਬਾਣੀ ਹੁੰਦੀ ਹੈ, ਅਤੇ ਉਹ ਪੜ੍ਹਦੇ ਜਿਹੜੇ ਨੇ ਉਹ ਤਾਂ ਹੁੰਦੇ ਨੇ, ਜਿਹੜੇ ਸੁਣਨ ਵਾਲੇ ਉਹਨਾਂ ਨੂੰ ਵਿਚਾਰਿਆਂ ਨੂੰ ਉਸ ਪਾਸੇ ਲਾ ਦਿੰਦੇ ਨੇ। ਸੋ ਇਹ ਬਾਣੀ ਜਿਹੜੀ ਹੈ ਸਤਿਗੁਰੂ ਰਾਮ ਸਿੰਘ ਨੇ ਹੁਕਮ ਦਿੱਤਾ ਹੈ ਕਿ ਬਾਣੀ ਨਾਮ ਦੀ ਤਾਰੀਫ ਕਰਦੀ ਹੈ, ਅਤੇ ਬਾਣੀ ਪੜ੍ਹੀ ਜਾਓ ਅਤੇ ਨਾਮ ਨਾ ਜਾਓ, ਫਿਰ ਬਾਣੀ ਦਾ ਪਤਾ ਨਹੀਂ ਲੱਗਣਾ। ਇਸ ਤਰ੍ਹਾਂ ਆਪਣੇ ਆਪ ਦੀ ਬਾਣੀ ਦਾ ਪਤਾ ਨਹੀਂ ਲੱਗ ਸਕਦਾ। ਦੁੱਖ ਰੋਗ ਸੰਤਾਪ ਉਤਰੇ ਸੁਣੀ ਸੱਚੀ ਬਾਣੀ, ਇਹ ਤੂੰ ਪੜ੍ਹ ਲਈ, ਅਗਲੀ ਨਾ ਪੜ੍ਹੀ ਜਾਏ ਤਾਂ ਇਹਦਾ ਨਹੀਂ ਪਤਾ ਲੱਗਦਾ। ਸੰਤ ਸਾਜਨ ਪਏ ਸਿਰ ਸੇ ਪੂਰੇ ਗੁਰ 'ਤੇ ਜਾਣੀ, ਗੁਰ ਕੀ ਬਾਣੀ ਗੁਰ 'ਤੇ ਜਾਤੀ, ਹੋਰ ਕਿਸੇ ਤੋਂ ਨਹੀਂ ਪਤਾ ਲੱਗਣਾ ਉਹਦਾ। ਸੋ ਇਹ ਸਤਿਗੁਰਾਂ ਨੇ ਕਿਰਪਾ ਕੀਤੀ ਹੈ, ਇਹ ਸਵਾਰਕ ਪਾਠਾਂ ਦਾ ਜਿਹੜਾ ਬੜਾ ਵੱਡਾ ਇੱਕ ਪਰਬ ਹੈ ਇਹ ਸੰਪੂਰਨ ਹੋਇਆ, ਅਤੇ ਅਗਲੇ ਪਾਠ ਜਿਹੜੇ ਨੇ ਉਹ ਵੀ 16,000 ਦੇ ਕਰੀਬ ਹੋ ਚੁੱਕੇ ਨੇ। ਸਗੋਂ ਕਿਰਪਾ ਕਰਨ ਸਾਧ ਸੰਗਤ ਉਦਮ ਕਰੇ ਅਤੇ ਉਹਨਾਂ ਨੂੰ ਤਗੜੇ ਹੋ ਕੇ ਛੇਤੀ ਦੀ ਛੇਤੀ। ਇੱਕ ਪਹਾੜਾ ਬਹੁਤ ਵੱਡਾ ਪੈ ਗਿਆ ਸੀ ਪਿਛਲਾ, ਜਿਹੜਾ ਜਦੋਂ ਪੰਜਾਬ ਦੀ ਤਰਾਸ ਦੀ ਬਹੁਤ ਹੋ ਗਈ ਸੀ, ਕੋਈ ਬਾਹਰ ਨਹੀਂ ਨਿਕਲ ਸਕਦਾ, ਕੋਈ ਕੁਛ ਨਹੀਂ ਕਰ ਸਕਦਾ,
ਉਹਦਾ ਵੀ ਜਿਹੜਾ ਨਾ ਸਿਹਰਾ ਉਸਦਾ ਬੇਅੰਤ ਸਿੰਘ ਨੂੰ ਜਾਂਦਾ ਹੈ ਕਿ ਉਹਨਾਂ ਤੋਂ ਬਾਅਦ ਜਿਸ ਵੇਲੇ ਉਹਨਾਂ ਨੇ ਕਰ ਦਿੱਤਾ ਸਾਰਾ ਕੁਝ, ਅਤੇ ਫਿਰ ਹੀ ਅਸੀਂ ਇੱਥੇ ਲੈਕਚਰ ਕਰਨ ਲੱਗੇ ਹਾਂ, ਕਥਾ ਸੁਣਨ ਲੱਗੇ ਹਾਂ, ਕਥਾ ਕਰਨ ਲੱਗੇ ਹਾਂ, ਪਾਠ ਕਰਨ ਲੱਗੇ ਹਾਂ। ਸੋ ਇੱਕ ਵਾਰ 1972 ਦੀ ਗੱਲ ਹੈ, ਅਨੰਦਪੁਰ ਸਾਹਿਬ ਅਸੀਂ ਗਏ ਸਾਂ ਹੋਲਾ ਮਨਾਉਂਦੇ ਹਾਂ। ਸਤਿਗੁਰੂ ਰਾਮ ਸਿੰਘ ਦਾ 1872 ਵਿੱਚ ਪ੍ਰਦੇਸ਼ ਗਮਨ ਸ਼ਤਾਬਦੀ ਸਤਿਗੁਰਾਂ ਦੀ ਮਨਾਈ ਸੀ, ਉਸ ਸਾਲ ਉੱਥੇ ਗਏ ਸਨ। ਉਦੋਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਉੱਥੇ ਆਏ ਸਨ ਅਤੇ ਉਹਨਾਂ ਨੇ ਇਹ ਆਖਿਆ ਸੀ ਕਿ ਅੰਮ੍ਰਿਤਸਰ ਵਾਲੀ ਜਗ੍ਹਾ ਵੀ ਦਿੱਤੀ ਨੇ ਨਾਲ 1,00,000 ਰੁਪਈਆ ਅਤੇ 1,25,000 ਆਖਿਆ ਸੀ, ਮੈਨੂੰ ਯਾਦ ਨਹੀਂ, 1,00,000 ਰੁਪਈਆ ਆਖਿਆ ਸੀ, ਉਹ ਵੀ ਦਿੱਤਾ। ਅਤੇ ਉਹਨਾਂ ਵੱਲੋਂ ਗੱਲ ਹੋ ਗਈ, ਪਰ ਸਾਡੀ ਮੈਂ ਕਾਂਗਰਸ ਪਾਰਟੀ ਨਾਲ ਬਹੁਤ ਵੱਡਾ ਸੰਬੰਧ ਰੱਖਦਾ ਸੀ, ਉਹਨਾਂ ਦੇ ਸਾਥੀ ਹਾਂ ਪੱਕੇ, ਪਰ ਜਿਹੜੀਆਂ ਗਲਤੀਆਂ ਉਹਨਾਂ ਕੋਲ ਹੁੰਦੀਆਂ ਨੇ ਉਹ ਸਤਿਗੁਰੂ ਕਿਰਪਾ ਕਰਕੇ ਨਾ ਹੋਣ ਤਾਂ ਫਿਰ ਸਾਰਾ ਕੰਮ ਠੀਕ ਹੋ ਸਕਦਾ। ਪ੍ਰਕਾਸ਼ ਸਿੰਘ ਉਹਨਾਂ ਨੇ ਉਦੋਂ ਚੀਫ ਮਿਨਿਸਟਰ ਹੁੰਦਿਆਂ ਤਾਂ ਇਹ ਗੱਲ ਆਖ ਦਿੱਤੀ, ਮਗਰੋਂ ਆ ਗਿਆ ਗਵਰਨਰ ਦਾ ਰਾਜ, ਉਹਨੇ ਹੋਰ ਵੀ ਜਿੰਨੇ ਆਰਡਰ ਸੀ ਨਾ ਸਾਰੇ ਕੁਐਸ਼ ਕਰ ਦਿੱਤੇ, ਅਤੇ ਇਹ ਵੀ ਨਾਲ ਹੀ ਕਿਰਪਾ ਕਰਤੀ ਅੰਮ੍ਰਿਤਸਰ ਵਾਲੀ ਵੀ। ਪਰ ਉਹਦੇ ਉਲਟ ਇਹ ਹੋਇਆ ਕਿ ਸਰਦਾਰ ਬੇਅੰਤ ਸਿੰਘ ਨੇ ਜਿੰਨੇ ਕੰਮ ਕੀਤੇ ਨੇ ਨਾ, ਸਰਦਾਰ ਪ੍ਰਕਾਸ਼ ਸਿੰਘ ਨੇ ਉਹਨਾਂ ਨੂੰ ਲੈ ਕੇ ਚੰਗੇ ਪਾਸੇ ਅਗਾਂਹ ਹੋਰ ਤੋਰ ਦਿੱਤਾ, ਇਹਨਾਂ ਨੇ ਕੋਈ ਵਿਤਕਰਾ ਨਹੀਂ ਪਾਇਆ ਕਿਸੇ ਗੱਲ ਨਾਲ। ਸੋ ਮੈਂ ਉਹਨਾਂ ਦਾ ਵੀ ਬਹੁਤ ਧੰਨਵਾਦ ਕਰਦਾ। ਕੱਲ੍ਹ ਆਏ ਸਨ, ਹਵਾਈ ਜਹਾਜ਼ ਉਤਰਿਆ ਹਵਾਈ ਅੱਡੇ 'ਤੇ, ਮਗਰੋਂ ਟੈਲੀਫੋਨ ਕੋਈ ਵਾਇਰਲੈਸ ਆ ਗਈ ਕਿ ਸੈਂਟਰ ਦਾ ਜਿਹੜਾ ਫੂਡ ਗ੍ਰੇਨ ਦਾ ਮਿਨਿਸਟਰ ਉਹ ਆਇਆ ਅਤੇ ਉਹਨੇ ਹਵਾਈ ਜਹਾਜ਼ ਲੈ ਕੇ ਜਾਣਾ, ਉੱਤਰ ਕੇ ਹਵਾਈ ਜਹਾਜ਼ ਤੋਂ ਅਤੇ ਉਸੇ ਵੇਲੇ ਫਿਰ ਵਾਪਸ ਵਿਚਾਰੇ ਚਲੇ ਗਏ। ਉਹਨਾਂ ਨੇ ਮੈਨੂੰ ਕੱਲ੍ਹ ਕੋਈ 5-6 ਵਾਰੀ ਟੈਲੀਫੋਨ ਆਇਆ, ਮੈਂ ਤੁਸੀਂ ਇਹ ਮਹਿਸੂਸ ਨਾ ਕਰੋ, ਸਾਨੂੰ ਪਤਾ ਤੁਸੀਂ ਦਿਲੋਂ ਠੀਕ ਹੋ। ਸੋ ਮੈਂ ਹੁਣ ਤੁਹਾਨੂੰ ਥੋੜ੍ਹੇ ਜਿਹੇ ਸਤਿਗੁਰੂ ਰਾਮ ਸਿੰਘ ਦੇ ਹੁਕਮ ਜਿਹੜੇ ਨੇ ਉਹ ਥੋੜ੍ਹੇ ਜਿਹੇ ਤੋਂ ਤੁਹਾਨੂੰ ਸੁਣਾਉਣਾ। ਰਹਿਤ ਨਾਮ ਵਿੱਚੋਂ ਇਸ਼ਨਾਨ ਕਰਨਾ, ਬਾਣੀ ਪੜ੍ਹਨੀ, ਕੰਠ ਨਾ ਹੋਵੇ ਤਾਂ ਕੰਠ ਕਰ ਲੈਣੀ, ਸਰਬ ਮਾਈ ਬੀਬੀ ਸਰਬ ਨੇ, ਜਪ ਜਪ ਦੋਹਾਂ ਦੇ ਹਜ਼ਾਰੇ ਕੰਠ ਕਰਨੇ, ਰਹਿ ਰਾ ਸਾਫਤੀ ਸੋਲਾ, ਇਹ ਨਹੀਂ ਤਾਂ ਜ਼ਰੂਰ ਹੀ ਕੰਠ ਕਰਨੀ। ਅਤੇ 1937 ਬਿਕਰਮੀ ਵਿੱਚ ਰਮੂਨ ਤੋਂ ਲਿਖੇ ਹੁਕਮਨਾਮੇ 'ਚੋਂ ਹਰ ਵਕਤ ਗੁਰੂ ਸਾਹਿਬ ਅੱਗੇ ਬੇਨਤੀ ਕਰਨੀ, ਜੋ ਹੈ ਗੁਰੂ ਜੀ ਤੂੰ ਕਦੇ ਨਾ ਮੈਨੂੰ ਵਿਸਾਰੀ, ਨਾ ਦੁੱਖ ਵਿੱਚ ਨਾ ਸੁੱਖ ਵਿੱਚ, ਸਦਾ ਹੀ ਮੇਰੇ ਹਿਰਦੇ ਵਸਿਆ ਰਹੀ, ਜਿੱਥੇ ਮੇਰਾ ਜੀਵ ਜਾਵੇ ਹਰ ਸਦਾ ਹੀ ਆਪਣਾ ਹੁਕਮ ਮਨਾਈ, ਜੋ ਤੈਂ ਗੁਰੂ ਰੂਪ ਧਾਰ ਕੇ ਹੁਕਮ ਦਿੱਤਾ ਹੈ ਗ੍ਰੰਥ ਸਾਹਿਬ ਮੈਂ, ਉਹ ਹੁਕਮ ਤੂੰ ਮੈਨੂੰ ਸਦਾ ਹੀ ਮਨਾਈ। ਬਾਣੀ ਕੰਠ ਕਰਨ ਬਾਰੇ ਹੋਰ ਭਾਈ ਸਿਆਮ ਸਿੰਘ ਜੀ, ਸਾਰੀ ਸੰਗਤ ਨੂੰ ਇਹ ਹੁਕਮ ਸੁਣਾ ਦੇਣਾ, ਭੋਗ ਗ੍ਰੰਥ ਸਾਹਿਬ ਦੇ ਪਾਉਣ ਅਤੇ ਬਾਣੀ ਕੰਠ ਕਰਨੀ, ਸਭ ਬੁੱਢੇ ਬਾਲੇ ਮਾਈ ਬੀਬੀ। ਇੱਕ ਹੋਰ ਹੁਕਮਨਾਮੇ ਜੋ ਮੈਂ ਲਿਖਾ ਸੀ, ਜੋ ਸਭ ਨੇ ਬਾਣੀ ਕੰਠ ਕਰਨੀ, ਹੋਰ ਤੁਸੀਂ ਕੁਛ ਨਹੀਂ ਲਿਖਾ, ਕੰਠ ਕਰਨ ਲੱਗੇ ਹੈ ਕਿ ਨਹੀਂ। ਇੱਕ ਹੁਕਮਨਾਮੇ 'ਚ ਹੋਰ ਲਿਖਿਆ ਕਿ ਜੋ ਕਹਿੰਦੇ ਸੀ ਸਾਡਾ ਸਰਬੰਸ ਤੁਹਾਡੇ ਨਿਮਿਤ ਲੱਗੇ, ਹੁਣ ਸਮਾਂ ਹੈ ਸਾਡੇ ਨਿਮਿਤ ਭੋਗ ਪਵਾਉਣ ਗ੍ਰੰਥ ਸਾਹਿਬ 'ਤੇ। ਇੱਕ ਸਿੰਘ ਨੇ ਲਿਖਿਆ ਸੀ ਕਿ ਮੇਰੇ ਤੋਂ ਬਾਣੀ ਨਹੀਂ ਕੰਠ ਹੁੰਦੀ, ਸਤਿਗੁਰੂ ਰਾਮ ਸਿੰਘ ਜੀ ਨੇ ਗੁਰੂ ਗੋਬਿੰਦ ਸਿੰਘ ਜੀ ਦਾ ਪ੍ਰਮਾਣ ਦਿੱਤਾ ਸੀ, ਉਸ ਗੁਰੂ ਗੋਬਿੰਦ ਸਿੰਘ ਨੇ ਇੱਕ ਸਿੱਖ ਨੂੰ ਆਖਿਆ ਉਹਦਾ ਬਾਣੀ ਨਹੀਂ ਕੰਠ ਹੁੰਦੀ, ਸਤਿਗੁਰਾਂ ਨੇ ਆਖਿਆ ਇੱਕ ਪੱਥਰ ਰੋਜ਼ ਦਾ ਸੁੱਟ ਦਿਆ ਕਰ, ਜਦੋਂ ਵੱਡਾ ਸਾਰਾ ਢੇਰ ਲੱਗ ਗਿਆ ਅਤੇ ਸਤਿਗੁਰਾਂ ਆਖਿਆ ਢੇਰ ਲੱਗ ਗਿਆ, ਉਹਨੇ ਆਖਿਆ ਜੀ ਆ ਸਿੰਘ ਫਲਾਣਾ ਪੱਥਰ ਸੁੱਟਦਾ, ਹੁਣ ਸਾਧਕ ਆਖਿਆ ਜੇ ਇੱਕ ਇੱਕ ਅੱਖਰ ਵੀ ਪੜ੍ਹੇ ਨਾ ਤਾਂ ਤੂੰ ਬਾਣੀ ਕੰਠ ਕਰ ਸਕਦਾ। ਇਹ ਸਤਿਗੁਰਾਂ ਸਤਿਗੁਰੂ ਰਾਮ ਸਿੰਘ ਨੇ ਪ੍ਰਮਾਣ ਦੇ ਕੇ ਉਸ ਸਿੱਖ ਨੂੰ ਆਖਿਆ। ਸਤਿਗੁਰੂ ਹਰੀ ਸਿੰਘ ਵੇਲੇ ਪਿੰਡ ਸਾਹਿਬ ਵਿੱਚ ਪੁਲਿਸ ਤੋਂ ਚੋਰੀ ਪਾਠ ਚੱਲਦੇ ਰਹੇ, ਕਦੇ ਉਹਨਾਂ ਨੇ ਉੱਤੇ ਆ ਜਾਣਾ, ਕਦੇ ਰੁਮਾਲਾ ਪਾ ਦੇਣਾ, ਉਹ ਤਕਲੀਫ ਉਹਨਾਂ ਨੂੰ ਪਤਾ ਸੀ ਜਿਹਨਾਂ ਜਿਹੜੀ ਇਹਨਾਂ ਤਕਲੀਫਾਂ 'ਚੋਂ ਲੰਘੇ ਨੇ। ਅਖੰਡ ਪਾਠ ਦੇ ਨੂੰ ਜੁਰਮ ਸਮਝ ਕੇ 7-7 ਸਾਲ ਦੀ ਕਰੜੀ ਕੈਦ ਦਿੱਤੀ ਗਈ, ਬੇੜੀਆਂ ਘੜੀਆਂ ਪਾ ਪਾ ਕੇ ਨਾਮਧਾਰੀ ਸਿੱਖਾਂ ਨੂੰ ਬਹੁਤ ਕੈਦਾਂ ਹੋਈਆਂ। ਅਸੀਂ ਆਦਿ ਗ੍ਰੰਥ ਸਾਹਿਬ ਅਤੇ ਦਸਮ ਗ੍ਰੰਥ ਸਾਹਿਬ ਨੂੰ ਬਰਾਬਰ ਮੰਨਦੇ ਹਾਂ। ਸਤਿਗੁਰੂ ਪ੍ਰਤਾਪ ਸਿੰਘ ਜੀ ਇੰਨਾ ਪਵਿੱਤਰ ਬਾਣੀ ਕਰਵਾਇਆ, ਉਹ ਤੁਹਾਨੂੰ ਦੱਸ ਦਿੱਤਾ, ਪਹਿਲੋਂ ਇਤਿਹਾਸ 'ਚੋਂ ਨਹੀਂ ਮਿਲਦੇ। ਸੋ ਮੈਂ ਇਹ ਅਰਜ਼ ਕਰਨੀ ਹੈ ਕਿ ਜਿੰਨਾ ਚਿਰ ਅਸੀਂ ਬਾਣੀ ਪੜ੍ਹਦੇ ਹਾਂ ਸਾਡਾ ਭਜਨ ਵੱਲ ਦਿਲ ਲੱਗਦਾ, ਜਿੰਨਾ ਚਿਰ ਭਜਨ ਕਰਦੇ ਹਾਂ ਸਤਿਗੁਰੂ ਦਾ ਧਿਆਨ ਕਰਕੇ ਉਹਨਾਂ ਚਿਰ ਸਤਿਗੁਰੂ ਵਾਲੇ ਪਾਸੇ ਸਾਡਾ ਦਿਲ ਲੱਗਦਾ। ਅਤੇ ਬਾਣੀ ਪੜ੍ਹ ਕੇ ਭਜਨ ਕਰਕੇ ਅਰਦਾਸ ਕਰੋ ਕਿ ਸਤਿਗੁਰਾਂ ਦੇ ਦਰਸ਼ਨ ਹੋਣ, ਅਤੇ ਇਹ ਸੰਸਾਰ 'ਤੇ ਜਿਹੜੀ ਅੱਗ ਲੱਗੀ ਹੈ ਪੰਜਾਂ ਦੀ, ਕਾਮ ਕ੍ਰੋਧ ਆਦਿ ਦੀ, ਇਹ ਸਾਰੀ ਖਤਮ ਹੋਵੇ, ਆਦਮੀਆਂ ਦੀ ਈਰਖਾ ਅਤੇ ਸੜਨ ਤੋਂ ਬਚਣ, ਅਤੇ
छाती शीतल मन सुखी संत गोबिंद गुण गाए ऐसी कृपा कर हो प्रभु नानक दास साए ये अर्थ करते आप अगले होले वास्ते जो कुछ इस वे सोचा वो मुताबिक जीवन अगर होला होएगा सगुरों की कृपा नाल उस कॉलेज दे विच ते अगले हालात दे मुताबिक सारे नामकारी जिहड़े सिंह ने बहुत ध्यान नाल सुन लैन के पटाके चलाने या आतिशबाजी चलानी वो एक तो साड़ा पैसा का नुकसान होंगे बंदियां का भी नुकसान हो जाता तो कृपा करन सारे ये काम जिहड़ा किसी गरीब नूं रोटी खवाओ किसी गरीब नूं कपड़ा दे दिओ किसी नूं जमीन लैके दे दिओ पैसे इस पासे लगन सतगुरु राम सिंह के दर्शन पाठों वास्ते लगन मैं खेल कर खुशियां तो हूँ कृपा करके ना उ मेरे को डेरे कोई सद्या किसी को खास काम हो वक्री गल उ ना जा इतों ही खुशियां ने सारे जा सकते मुंडे कुड़ियां इतों राह दे दो लंघन वास्ते उन्होंने मत्था टेकना करने लिए सब करके आखो संत श्री सतगुरु प्रताप सिंह सबरां ने बाणी द्वारा सानू हर मिनट वास्ते हर साह वास्ते उपदेश दिता कि नाम का सिमरन करो पता नहीं वो किहड़ा साह है जिहड़ा आखिरी समय आना है कि साडा जिहड़ा ध्यान उत्थे होवे जिथे असां सही थां जाना है अगे दुनिया का दुनिया उत्ते आउण दा जिहड़ा सही निशाना है वो असी पा सकीए सतगुरु सच्चे पातशाह दे उपदेश सतगुरु प्रताप सिंह जी दे तुसीं बार बार सुनते हो अज भी इतना सुनिया है कई आदमी इस तरह के स्रोते भी होंगे ने कहिंदे एक आदमी ने रामायण की सारी कथा सुनी उन्हूं किसी ने पूछा भई कथा बारे कुछ विचार दस आंदा कथा तो बड़ी सोहनी सी आंदा मैं ये नहीं पता लगा भी राक्षस रावण सी कि रामचंद्र सी कई आदमी सगुरां दे उपदेश सुन के भी ये पूछते ने गुरमुख सनमुख किस तरह का होंदा वो उस तरह दे ने जिवें वो राक्षस ते देवता राम पुछदा सी पर एक ध्यान रख के सुनिए कि साढ़े कल्याण लिए उपदेश है साढ़े कल्याण लिए दवान ने साढ़े कल्याण लिए कविता ने सगुरां दी उपमा है तो फिर तो उही कुछ हो जाता मन कई तरह का बनता कहते ने शांति बूंद जी है ना मैं कोश विचों तो लभ्या मैंने लभी नहीं हो दुख भी उन्होंने लिख दिती है एक बूंद जलकार ने पर एवं जापदा भी भाई साहब शायद इस गल च निश्चा नहीं रखते भी इस तरह की कोई चीज़ होंगी है जी बंबिया लेंदा वो बारे इस तरह सुनिया वो शांति बूंद जी है ना जो केले में पै जाए तो कपूर बन जाता है सिप में पै जाए मोती बन जाता हाथी के सिर पै जाए गज मोती बन जाता है सप के सिर पै जाए वो मणि बन जाती है बंबईए के मूँह पै जाए वो तृप्ति हो जाती है पर जे उ शांति बूंद गिदड़ के सिर पै जाए तो हड़क जाता है तो आप अपना जिस तरह सा मन बनया हों मुताबक असं उस चीज़ में लेंदे हाँ वह असर साढ़े तो उस तरह का होंगे तो यह अरदास करो कि सतगुरु कृपा करन साडे मन जिहड़े ने अज सच्चे पाए उपदेश आए साध संगत का दर्शन करया करो साध संगत साध संगत समझ के जां साध संगत वांगू करया करो इत्थे आ के ये सोचना भी मेरा फलाना रिश्तेदार आएगा उन्हूं मिल के जावांगा जां उत्थे कि गल जिहड़ी बहुत चंगीआं गल्लां विच्चों माड़ी मैं लभ सकांगा
ਇਹ ਸਾਰੀਆਂ ਗੱਲਾਂ ਉਹ ਫਿਰ ਸਵਾਤੀ ਬੂੰਦ ਦੀ ਕਿ ਜ਼ਮੀਨ ਕਿਸ ਤਰ੍ਹਾਂ ਦੀ ਹੈ ਉਹਦੇ ਵਾਸਤੇ ਹੁੰਦੀਆਂ ਨੇ। ਸਗੁਰਾਂ ਨੇ ਸਗੁਰੂ ਗੁਰਦਾਸ ਸਿੰਘ ਸੱਚੇ ਪਾਤਸ਼ਾਹ ਨੇ ਵਾਰ ਵਾਰ ਨਾਮ ਸਿਮਰਨ ਵਾਸਤੇ, ਬਾਣੀ ਪੜ੍ਹਨ ਵਾਸਤੇ, ਚੰਗੇ ਕੰਮ ਕਰਨ ਵਾਸਤੇ ਸਾਨੂੰ ਹੁਕਮ ਦਿੱਤਾ, ਈਰਖਾ ਦੁਆਇਸ਼ ਚੋਂ ਨਿਕਲਣ ਵਾਸਤੇ ਹੁਕਮ ਦਿੱਤਾ। ਸੁਖਮਨੀ ਸਾਹਿਬ ਲਿਖਿਆ ਹੈ ਕਿ ਚਿੱਤ ਦੀ ਇਕਾਗਰਤਾ ਕਿਉਂ ਨਹੀਂ ਹੁੰਦੀ, ਜਦ ਧਾਰਾ ਕੋ ਬੈਰੀ ਬੀਤ ਤਬ ਲਗ ਨਿਹਚਲ ਨਾ ਹੀ ਚੀਤ। ਉਹ ਓਨਾ ਚਿਰ ਨਹੀਂ ਨਿਚੱਲਾ ਹੋ ਕੇ ਬਹਿ ਸਕਦਾ ਜਿੰਨਾ ਚਿਰ ਉਹ ਵੈਰੀ ਬੀਤ ਧਾਰਦਾ। ਇਹਦੇ ਉੱਤੇ ਬਹੁਤ ਸਾਰੀਆਂ ਕਥਾਵਾਂ ਨੇ। ਭਗਤਾਂ ਬਾਰੇ ਇੱਥੇ ਗੱਲ ਕੀਤੀ ਗਈ ਸੀ ਵੀ ਭਗਤ ਕਿਹੜਾ ਹੁੰਦਾ, ਅਤੇ ਰੋਜ਼ ਆਸਾ ਦੀ ਵਾਰ 'ਚ ਅਸੀਂ ਪੜ੍ਹਦੇ ਹਾਂ ਭਗਤ ਤੇਰਾ ਮਨ ਭਾਵ ਦੇ ਭਗਤ ਵਾ, ਜਿਹੜਾ ਉਹਨੂੰ ਚੰਗਾ ਲੱਗਦਾ ਉਹ ਭਗਤ ਹੈ, ਦੂਜਾ ਨਹੀਂ। ਅਤੇ ਇਹ ਵੀ ਲਿਖਿਆ ਕੋਟ ਮੱਧੇ ਕੋ ਵਿਰਲਾ ਸੇਵਕ ਹੋਰ ਸਗਲੇ ਔਰ ਸਗਲੇ ਵਿਵਹਾਰੀ। ਅਤੇ ਉਹ ਇਸ ਤਰ੍ਹਾਂ ਹੀ ਹੈ ਵੀ ਸੇਵਕ ਜਿਹੜਾ ਨਾ ਉਹ ਆਖ ਦੇਣਾ ਲਿਖ ਦੇਣਾ ਇਹ ਵੀ ਬੜਾ ਸੌਖਾ ਹੈ ਪਰ ਬਣਨਾ ਔਖਾ ਹੈ। ਸਾਧ ਜਿਹੜੀ ਚੀਜ਼ ਹੈ ਨਾ, ਸਾਧ ਦੋ ਅੱਖਰ ਨੇ ਪਰ ਉਹ ਸਾਧ ਬਣਨਾ ਬੜਾ ਔਖਾ ਹੈ। ਸਾਧਨਾ ਔਖੀ ਹੈ, ਸਾਧਨਾ ਜਿਹੜੀ ਹੈ ਤੁਸੀਂ ਭਜਨ ਕਰੋ, ਬਾਣੀ ਪੜ੍ਹੋ ਅਤੇ ਉਹਦੇ 'ਚ ਅਣਚਾਰੀ ਦਾ ਧਾਨ ਨਹੀਂ ਖਾਣਾ, ਇਸ ਤਰ੍ਹਾਂ ਦੇ ਬੰਦੇ ਦੇ ਨਾਲ ਨਹੀਂ ਬਹਿਣਾ, ਇਸ ਤਰ੍ਹਾਂ ਨਹੀਂ ਕਰਨਾ। ਕਬੀਰ ਸਾਕਤ ਸੰਗ ਨਾ ਕੀਜੀਐ ਦੂਰਹਿ ਜਾਈਐ ਭਾਗ, ਬਾਸਨ ਕਾਰੋ ਪਰਸੀਐ ਤੋ ਕਿਛ ਲਾਗੈ ਦਾਗ। ਕਹਿੰਦੇ ਨੇ ਜਿਹੜਾ ਲੁਕਮਾਨ ਹਕੀਮ ਸੀ ਨਾ, ਉਹਦਾ ਮੁੰਡਾ ਜਿਹੜਾ ਸੀ ਉਹ ਸ਼ਰਾਬਖਾਨੇ ਜਾਣ ਲੱਗ ਪਿਆ, ਉਹਨੂੰ ਉਹਦੇ ਪਿਤਾ ਨੇ ਰੋਕਿਆ ਵੀ ਸ਼ਰਾਬਖਾਨੇ ਨਾ ਜਾ ਕਰ। ਪਿਤਾ ਜੀ ਮੈਂ ਕਿਹੜੀ ਪੀਨਾ, ਅਤੇ ਕਈ ਕਈ ਜਿਹੜੇ ਮਾੜੇ ਮਨ ਬਣੇ ਹੁੰਦੇ ਨਾ, ਜੋ ਉਹਨੂੰ ਆਖੇ ਨਾ ਸਿਨੇਮਾ ਨਾ ਵੇਖ, ਉਹਦੇ ਜੀ ਉੱਥੇ ਨਾ ਕਈ ਗੱਲਾਂ ਇਹੋ ਜਿਹੀਆਂ ਹੁੰਦੀਆਂ ਨੇ, ਮੈਂ ਉਹਦੇ 'ਚ ਡਿਜ਼ਾਇਨ ਦੇਖਣਾ ਕਿਹੜਾ ਠੀਕ ਹੈ, ਮੈਂ ਇਸ ਵਾਸਤੇ ਜਾਂਦਾ। ਇੱਕ ਸਰਦਾਰ ਬਲਬੀਰ ਸਿੰਘ ਰੰਧਾਵਾ ਹੈਗੇ ਨੇ, ਉਹ ਕਾਫੀ ਚਿਰ ਪਤਾ ਨਹੀਂ ਡੀ ਸੀ ਜਾਂ ਐਸ ਡੀ ਐਮ ਰਹੇ ਨੇ, ਲੁਧਿਆਣੇ ਵੀ ਰਹੇ ਸਨ, ਮੇਰੇ ਨਾਲ ਵਾਹਵਾ ਉਹਨਾਂ ਦਾ ਪ੍ਰੇਮ। ਉਹਨਾਂ ਦਾ ਇੱਕ ਰਿਸ਼ਤੇਦਾਰ ਸੀ, ਉਹਨੂੰ ਉਹਨਾਂ ਨੇ ਆਖਿਆ ਵੀ ਤੂੰ ਉਸ ਮੋੜ 'ਤੇ ਖਲੋਨਾ, ਉਸ 'ਤੇ ਖਲੋਨਾ, ਆਉਂਦਾ ਮੈਂ ਰੱਬ ਦੀ ਕੁਦਰਤ ਵੇਖਣਾ, ਆਉਂਦਾ ਤੈਨੂੰ ਰੱਬ ਦੀ ਕੁਦਰਤ ਆਉਣ ਜਾਣੇ 'ਚ ਲੱਭਦੀ ਹੋਰ ਨਹੀਂ ਤੈਨੂੰ ਥਾਂ ਵੀ ਲੱਭਣ ਨੂੰ। ਮੇਰਾ ਮਤਲਬ ਉਹ ਮਨ ਉਸ ਤਰ੍ਹਾਂ ਬਣਿਆ ਹੁੰਦਾ, ਆਦਮੀ ਉਸ ਤਰ੍ਹਾਂ ਦੀ ਗੱਲ ਸੋਚਦਾ। ਲੋਕਾਂ ਲੁਕਮਾਨ ਹਕੀਮ ਨੇ ਜਿਸ ਵੇਲੇ ਆਖਿਆ ਵੀ ਕਾਕਾ ਤੂੰ ਨਾ ਜਾਇਆ ਕਰ, ਆਉਂਦਾ ਜੀ ਮੈਂ ਕਿਹੜਾ ਪੀਨਾ, ਆਉਂਦਾ ਫਿਰ ਇਸ ਤਰ੍ਹਾਂ ਘਰ ਇੱਕ ਕੋਲਾ ਲਾਇਆ, ਅੱਗ ਬਲਦੀ ਸੀ ਉਹਨਾਂ 'ਚ ਕੋਲਾ ਚੁੱਕ ਕੇ ਲਾਇਆ, ਕੋਲਾ ਚੁੱਕਣ ਲੱਗਾ ਹੱਥ ਸਾੜਦਾ, ਅਤੇ ਪਿਤਾ ਜੀ ਹੱਥ ਸਾੜਦਾ, ਉਹਨੇ ਫਿਰ ਇਸ ਤਰ੍ਹਾਂ ਕਰ ਤੂੰ ਠੰਡਾ ਕੋਲਾ ਚੁੱਕ ਲਿਆ, ਘੁੱਟ ਕੇ ਫੜ ਕੇ ਲਿਆਵੀਂ। ਉਹਨੇ ਕੋਲਾ ਲਿਆਂਦਾ, ਉਹਨੇ ਫਿਰ ਸੁੱਟ ਦੇ ਸੁੱਟਿਆ, ਉਹਨੇ ਆਖਿਆ ਵੀ ਹੱਥ ਤੇਰਾ ਕਾਲਾ ਕਿਉਂ ਹੋ ਗਿਆ, ਉਹਦਾ ਜੀ ਕੋਲੇ ਦੀ ਸੰਗਤ ਕਰਕੇ ਹੋ ਗਿਆ। ਉਹਨੇ ਆਖਿਆ ਭਾਵੇਂ ਜੇ ਤੂੰ ਨਹੀਂ ਵੀ ਨਾ ਪੀਂਦਾ ਪਰ ਇਸ ਤਰ੍ਹਾਂ ਕਾਲਖ ਤੈਨੂੰ ਲੱਗ ਜਾਏਗੀ, ਪਾਸਨ ਕਾਰੋ ਪਸੀਆ ਤਾਂ ਕੁਛ ਲੱਗ ਹੈ ਦਾਗ। ਸੋ ਸੰਗਤ ਕਰੀਏ ਸਾਧ ਕੀ ਦਿਨ ਦਿਨ ਦੂਣਾ ਹੇਤ, ਸਾਕਤ ਕਾਰੀ ਕਾਂਬਰੀ ਧੋਏ ਹੋਏ ਨਾ ਸਿਰ, ਕਾਲੀ ਕੰਬਲ ਨੂੰ ਕਿੰਨਾ ਧੋਈ ਜਾਓ ਉਹਨੇ ਚਿੱਟੀ ਨਹੀਂ ਹੋਣਾ। ਤੁਸੀਂ ਸਗੁਰਾਂ ਦੇ ਦਿਨ ਦਿਹਾੜਾਂ 'ਤੇ ਆਉਂਦੇ ਹਾਂ ਆਪਾਂ ਸਾਰੇ, ਉਹਦੇ ਵਿੱਚੋਂ ਕੋਈ ਚੰਗੀ ਗੱਲ ਸਾਰੀਆਂ ਤਾਂ ਸਗੁਰੂ ਕਿਸੇ 'ਤੇ ਕਿਰਪਾ ਹੀ ਕਰੇ ਤਾਂ ਉਹ ਕਰ ਸਕਦਾ, ਪਰ ਜਿੰਨੀਆਂ ਅਸੀਂ ਵੱਧ ਤੋਂ ਵੱਧ ਲੈ ਜਾਈਏ। ਭਾਈ ਗੁਰਦਾਸ ਜੀ ਨੇ ਲਿਖਿਆ ਜੈਸੇ ਨਾਓ ਬੂਡਤ ਸੇ ਜੋਈ ਬਚੇ ਸੋਈ ਭਰੋ, ਬੇੜੀ ਡੁੱਬ ਚੱਲੀ ਹੋਵੇ ਨਾ ਅਤੇ ਭੱਜ ਕੇ ਇੱਕ ਸੂਟਕੇਸ ਫੜ ਜਾਵੇ ਆਦਮੀ, ਉਹ ਤਾਂ ਬਚ ਗਿਆ ਸਾਡਾ। ਇਸੇ ਤਰ੍ਹਾਂ ਹੀ ਜਿੰਨਾ ਕੁ ਸਾਧ ਸੰਗਤ ਵਿੱਚੋਂ ਅਸੀਂ ਲੈ ਸਕੀਏ ਚੰਗੀ ਗੱਲ, ਉਹ ਸਾਡੇ ਅਰਥ ਲੱਗਦੀ ਹੈ, ਉਹਦੇ ਨਾਲ ਸਾਡਾ ਜੀਵਨ ਠੀਕ ਹੁੰਦਾ। ਜੇ ਸਾਡਾ ਜੀਵਨ ਪੂਰਾ ਠੀਕ ਹੋ ਜਾਏ ਫਿਰ ਸਾਡੇ ਕੋਲ ਆਉਣ ਵਾਲਿਆਂ ਦਾ ਵੀ ਜ਼ਰੂਰ ਠੀਕ ਹੋਏਗਾ। ਅੱਜ ਹੀ ਸੱਚੇ ਪਾਤਸ਼ਾਹ ਦੇ ਉਦੇਸ਼ ਆਇਆ ਸੀ ਭਈ ਉੱਥੇ ਕਿਸੇ ਨੇ ਕੋਈ ਪੈਸੇ ਦੇਣੇ ਹੋਣਗੇ
ਥਾਈਲੈਂਡ ਦੀ ਗੱਲ, ਸਹੁਰਿਆਂ ਨੇ ਆਖਿਆ ਵੀ ਉਹ ਮੇਰੇ ਕੋਲ ਕੋਈ ਆਇਆ ਸੀ, ਉਹਨੂੰ ਆਖਿਆ ਭਈ ਨੀਅਤ ਤੋਂ ਠੀਕ ਹੋ ਪਰ ਨੀਅਤ ਬਦ ਨੂੰ ਸਤਿਗੁਰੂ ਨੇੜੇ ਨਹੀਂ ਲੱਗਣ ਦਿੰਦੇ। ਜਿਹੜੇ ਬਦ ਨੀਅਤ ਵਾਲੇ ਨੇ ਬਣਾਏ ਤਾਂ ਉਹ ਵੀ ਉਹਨਾਂ ਦੇ ਨੇ, ਜੇ ਉਹਨਾਂ ਦੀ ਰਜਾ ਹੈ ਵੀ ਉਹਨਾਂ ਨੂੰ ਨੇੜੇ ਨਾ ਲੱਗਣ ਦੇਣ। ਸੋ ਨੀਅਤ ਠੀਕ ਕਰਕੇ ਨਾਨਕ ਘਰ ਹੀ ਬੈਠਿਆ ਸੌ ਪਾਈਆ ਜੇ ਨੀਅਤ ਰਾਸ ਕਰੇ। ਇਹ ਬਹੁਤ ਜ਼ਰੂਰੀ ਗੱਲ, ਤੁਸੀਂ ਸਹੁਰਿਆਂ ਦੇ ਉਪਦੇਸ਼ ਸੁਣਦੇ ਹੋ। ਸੁਖਮਨੀ ਸਾਹਿਬ ਦੋ ਤੁਹਾਂ ਲਿਖੀਆਂ ਨੇ, ਸੁਣ ਉਪਦੇਸ਼ ਹਿਰਦੈ ਵਸਾਵੋ ਮਨ ਇੱਛੇ ਨਾਨਕ ਫਲ ਪਾਵੋ। ਮੈਂ ਇਹ ਕਿਹਾ ਗਿਆ ਕਿਰਪਾ ਕਰੇ, ਸਵੇਰੇ ਆਖਰੀ ਵਾਰ ਦਾ ਭੋਗ ਸੂਰਜ ਚੜ੍ਹਦੇ ਨਾਲ ਹੀ ਪੈ ਜਾਣਾ ਅਤੇ ਉਦੋਂ ਤੱਕ ਜਾਣ ਨਾ ਕੋਈ, ਆ ਭੋਗ ਤੋਂ ਬਾਅਦ ਸਾਰੇ ਜਾਣ ਜਿਹਨਾਂ ਨੂੰ ਜਾਣਾ।